ਦੇਸ਼ ਵਿਦੇਸ਼ ਤੋਂ ਰੇਡੀਓ ਕੌਮੀ ਆਵਾਜ਼ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਦਾ ਹਰਕਮਲ ਸਿੰਘ ਵੱਲੋਂ ਪ੍ਰੋਗਰਾਮ ਸ਼ਾਮ ਦੀ ਸਭਾ ਦੇ ਵਿੱਚ ਫਤਿਹ ਦੇ ਨਾਲ ਨਿੱਘਾ ਸਵਾਗਤ ਕੀਤਾ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਰੀਖ ਹੋ ਗਈ ਅੱਜ 25 ਪੋਹ, ਨਾਨਕ ਸਾਹਿਬ ਸੰਮਤ 550 ਅਤੇ 9 ਜਨਵਰੀ 2019 ਦਿਨ ਬੁੱਧਵਾਰ, ਸਮਾਂ ਸ਼ਾਮ ਦੇ 6 ਵੱਜ ਚੁੱਕੇ ਨੇ। ਪ੍ਰੋਗਰਾਮ ਦੇ ਪਹਿਲੇ ਭਾਗ 'ਚ ਪੰਜਾਬ ਅਤੇ ਭਾਰਤੀ ਖਿੱਤੇ ਦੀਆਂ ਕੁਝ ਵਿਸ਼ੇਸ਼ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹਨਾਂ ਖਬਰਾਂ ਦਾ ਵਿਸਥਾਰ ਜਾਣਨ ਲਈ ਅਸੀਂ ਰਾਬਤਾ ਬਣਾ ਚੁੱਕੇ ਹਾਂ ਜਰਨਲਿਸਟ ਪਰਮਵੀਰ ਸਿੰਘ ਬਾਠੋਰਾ ਨਾਲ ਪੰਜਾਬ ਦੇ ਵਿੱਚ। ਆਓ ਫਿਰ ਉਹਨਾਂ ਕੋਲੋਂ ਜਾਣਦੇ ਹਾਂ ਵਤਨ ਦਾ ਹਾਲ ਚਾਲ। ਬਾਠ ਸਾਹਿਬ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰੀਆ, ਮਿਹਰਬਾਨੀ ਹਰਕਮਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਠ ਸਾਹਿਬ ਗੱਲ ਕਰੀਏ ਆਪਾਂ, ਕੱਲ੍ਹ ਜਦੋਂ ਆਪਣੀ ਗੱਲਬਾਤ ਚੱਲਦੀ ਸੀਗੀ ਉਦੋਂ ਸੁਖਪਾਲ ਸਿੰਘ ਖਹਿਰਾ ਆਪਣੀ ਨਵੀਂ ਪਾਰਟੀ ਦਾ ਰੇਜ਼ਿੰਗ ਡੇ ਪ੍ਰੋਗਰਾਮ ਕਰ ਰਹੇ ਸੀਗੇ, ਕਿਵੇਂ ਦਾ ਰਿਹਾ? ਹਰਕਮਲ ਸਿੰਘ ਜੀ, ਇਸ ਵੇਲੇ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਜਿਹੜੀ ਆ ਹੋਣ ਦੇ ਵਿੱਚ ਆ ਗਈ ਹੈ ਜੀ। ਪੰਜਾਬੀ ਏਕਤਾ ਪਾਰਟੀ ਜਿਹੜੀ ਆ ਸੁਖਪਾਲ ਸਿੰਘ ਖਹਿਰਾ ਨੇ ਉਹ ਖੜੀ ਕਰ ਲਈ ਹੈ, ਤੇ ਪੰਜਾਬੀ ਏਕਤਾ ਪਾਰਟੀ ਦਾ ਭਵਿੱਖ ਕੀ ਹੋਏਗਾ ਉਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂ। ਪਰ ਇੰਨੀ ਗੱਲ ਜ਼ਰੂਰ ਹੈ ਕਿ ਸੁਖਪਾਲ ਸਿੰਘ ਖਹਿਰਾ ਨੇ ਪੰਜਾਬੀ ਏਕਤਾ ਪਾਰਟੀ ਬਣਾਉਣ ਦਾ ਐਲਾਨ ਕਰਦਿਆਂ ਬਹੁਤ ਸਾਰੇ ਨੁਕਤੇ ਜਿਹੜੇ ਹੈ ਉਹ ਪੰਜਾਬ ਦੇ ਲੋਕਾਂ ਦੇ ਨਾਲ ਸਾਂਝੇ ਕੀਤੇ, ਦੱਸਿਆ ਕਿ ਮੈਂ ਕੀ ਕਰਨਾ ਚਾਹੁੰਦਾ। ਹਾਲਾਂਕਿ ਜਦੋਂ ਵੀ ਕੋਈ ਬੰਦਾ ਨਵੀਂ ਪਾਰਟੀ ਬਣਾਉਂਦਾ ਉਹ ਇੱਦਾਂ ਦੀਆਂ ਗੱਲਾਂ ਦੱਸਦੇ ਹੀ ਨੇ, ਕਰਦੇ ਹੀ ਨੇ ਕਿ ਭਾਈ ਮੈਂ ਆਹ ਵੀ ਕਰੂੰਗਾ ਤੇ ਮੈਂ ਉਹ ਵੀ ਕਰੂੰਗਾ। ਕੋਈ ਬੰਦਾ ਇੱਦਾਂ ਥੋੜੀ ਕਹਿੰਦਾ ਮੈਂ ਘੱਟ ਕੰਮ ਕਰੂੰਗਾ, ਸਾਰੇ ਕਹਿੰਦੇ ਮੈਂ ਤੁਹਾਡੇ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਕਰ ਦੇਣੀਆਂ। ਸੁਖਪਾਲ ਖਹਿਰਾ ਹੋਰਾਂ ਨੇ ਵੀ ਗੁਰੂ ਸਾਹਿਬ ਦੇ ਕਾਲ ਤੋਂ ਲੈ ਕੇ ਅੰਗਰੇਜ਼ਾਂ ਤੱਕ ਆਉਂਦਿਆਂ ਵਿੱਚ ਧਾੜਵੀਆਂ ਦਾ ਜ਼ਿਕਰ ਕੀਤਾ, ਤੇ ਉਹਦੇ ਤੋਂ ਬਾਅਦ ਦੇਸ਼ ਦੀ ਆਜ਼ਾਦੀ ਲਹਿਰ ਦਾ ਜ਼ਿਕਰ ਕਰਦਿਆਂ 1947 ਦੇ ਵਿੱਚ ਜਿਹੜੀ ਦੇਸ਼ ਦੀ ਵੰਡ ਹੋਈ ਸੀ ਉਦੋਂ ਹੋਏ ਪੰਜਾਬ ਦੇ ਨੁਕਸਾਨ ਦਾ ਵੀ ਜ਼ਿਕਰ ਕੀਤਾ। ਉਹਦੇ ਤੋਂ ਬਾਅਦ 1966 ਦੇ ਵਿੱਚ ਵੱਢ ਟੁੱਕ ਕੇ ਬਣਾਏ ਪੰਜਾਬੀ ਸੂਬੇ ਦਾ ਵੀ ਜ਼ਿਕਰ ਕੀਤਾ, ਤੇ ਨਾਲ ਦੀ ਨਾਲ ਅੱਗੋਂ ਜਾ ਕੇ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ 1984 ਚ ਹੋਏ ਦਰਬਾਰ ਸਾਹਿਬ ਤੇ ਹਮਲੇ ਤੇ ਪੰਜਾਬ ਦੇ ਪਾਣੀਆਂ ਤੇ ਬਿਜਲੀ ਦੇ ਹੱਕ ਤੇ ਪੰਜਾਬੀ ਬੋਲਦੇ ਇਲਾਕਿਆਂ ਤੇ ਪਏ ਡਾਕੇ ਦੀ ਚਰਚਾ ਕਰਦਿਆਂ ਇਹ ਕਿਹਾ ਕਿ ਦੇਖੋ ਇੱਕ ਤਾਂ ਤਾਕਤਾਂ ਬਾਹਰੋਂ ਪੰਜਾਬ ਨੂੰ ਕਮਜ਼ੋਰ ਕਰ ਰਹੀਆਂ, ਦੂਸਰਾ ਸਾਡੇ ਪੰਜਾਬ ਦੇ ਅੰਦਰੋਂ ਕੁਝ ਇੱਕ ਲੋਕ ਜਿਹੜੇ ਘਰ ਦੇ ਭੇਤੀ ਬਣ ਕੇ ਲੰਕਾ ਢਾ ਰਹੇ ਆ, ਉਹਨਾਂ ਨੂੰ ਨਿੱਜੀ ਹਿੱਤ ਪਿਆਰੇ ਨੇ, ਸੂਬੇ ਪੰਜਾਬ ਦੇ ਹਿੱਤ ਪਿਆਰੇ ਨੇ, ਇਸ ਕਰਕੇ ਸਾਨੂੰ ਝਟਕੇ ਬਹੁਤ ਲੱਗੇ ਜੀ। ਚਲੋ ਉਹਦੇ ਤੋਂ ਬਾਅਦ ਅਗਲੀ ਗੱਲ ਕੀ ਹੋ ਗਈ, ਹੁਣ ਰੌਲਾ ਇੱਥੇ ਆ ਕੇ ਖੜਾ ਹੋ ਗਿਆ ਕਿ ਕਰੀਏ ਕੀ। ਉਹ ਕਹਿੰਦੇ ਦੇਖੋ ਅਸੀਂ ਬੜੇ ਵਧੀਆ ਵਿਧਾਇਕ ਬਣੇ ਹੋ ਸੀ 5-7 ਜਣੇ, ਸਾਨੂੰ ਕੋਈ ਸ਼ੌਕ ਨਹੀਂ ਕਿ ਅਸੀਂ ਵਿਧਾਇਕੀ ਤੋਂ ਅਸਤੀਫਾ ਦੇ ਕੇ ਜਾਂ ਅਸੀਂ ਖਤਰਾ ਆਪਣੀ ਕੁਰਸੀ ਨੂੰ ਆਪ ਪੈਦਾ ਕਰਕੇ ਨਵੀਂ ਪਾਰਟੀ ਬਣਾ ਲਈਏ, ਪਤਾ ਨਹੀਂ ਚੱਲੇ ਨਾ ਚੱਲੇ। ਪਰ ਕਹਿੰਦੇ ਸਾਨੂੰ ਇਸ ਕਰਕੇ ਬਣਾਉਣੀ ਪਈ ਕਿਉਂਕਿ ਪੰਜਾਬ ਇਸ ਵੇਲੇ ਬਹੁਤ ਜ਼ਿਆਦਾ ਰਸਾਤਲ ਵੱਲ ਹੈ, ਤੇ ਕੋਈ ਵੀ ਧਿਰ ਜਿਹੜੀ ਪਹਿਲਾਂ ਰਾਜ ਕਰਦੀ ਸੀ ਜਾਂ ਜਿਹੜੀ ਹੁਣ ਰਾਜ ਕਰਦੀ ਹੈ ਉਹ ਚੰਗੇ ਤਰੀਕੇ ਕੰਮ ਜਿਹੜਾ ਉਹ ਨਹੀਂ ਜੇ ਕਰਦੀ, ਉਹਨਾਂ ਦੇ ਕੋਲ ਕੋਈ ਵਿਜ਼ਨ ਨਹੀਂ, ਕੋਈ ਨੀਤੀ ਨਹੀਂ ਜਿਹਦੇ ਨਾਲ ਪੰਜਾਬ ਮਾੜਾ ਮੋਟਾ ਵੀ ਪੈਰਾਂ ਸਿਰ ਆ ਸਕੇ। ਫਿਰ ਉਹਨਾਂ ਨੇ ਕਪਤਾਨ ਤੇ ਬਾਦਲਾਂ ਦੀਆਂ ਪਾਰਟੀਆਂ ਨੂੰ ਜਿਹੜਾ ਛਿੱਲਿਆ, ਉਹਨਾਂ ਨੇ ਇਹ ਵੀ ਕਹਿਤਾ ਕਿ ਰੇਤ ਮਾਫੀਆ, ਕੇਬਲ ਮਾਫੀਆ, ਸ਼ਰਾਬ ਮਾਫੀਆ, ਇਹਨਾਂ ਸਾਰਿਆਂ ਦੇ ਲਈ ਸ਼੍ਰੋਮਣੀ ਅਕਾਲੀ ਦਲ, ਬਾਦਲ ਤੇ ਕਾਂਗਰਸ ਜ਼ਿੰਮੇਵਾਰ ਹੈ, ਬਾਦਲ ਪਰਿਵਾਰ ਸਭ ਤੋਂ ਵੱਧ ਜ਼ਿੰਮੇਵਾਰ ਹੈ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜੇ ਇਸ ਵੇਲੇ ਪੰਜਾਬ 'ਚ ਗੱਭਰੂ ਨਸ਼ੇ ਦੇ ਕਰਕੇ ਮਰ ਰਹੇ ਆ, ਪੰਜਾਬ ਦੀ ਖੇਤੀਬਾੜੀ ਦੀ ਹਾਲਤ ਮਾੜੀ ਹੋ ਗਈ, ਇਹਦੇ ਲਈ 10 ਸਾਲਾਂ ਦਾ ਬਾਦਲ ਸਾਹਿਬ ਦਾ ਕਾਰਜਕਾਲ ਤਾਂ ਜ਼ਿੰਮੇਵਾਰ ਹੈਗਾ ਹੀ ਹੈ, ਤੇ ਪੰਜਾਬ ਦੇ ਲੋਕਾਂ ਨੂੰ ਆਸ ਸੀ ਕਿ ਜੇ ਮੁੱਖ ਮੰਤਰੀ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਬਣਨਗੇ ਤਾਂ ਉਹ ਪੰਜਾਬ ਨੂੰ ਵਧੀਆ ਤਰੀਕੇ ਦੇ ਨਾਲ ਲੀਡ ਕਰਨਗੇ, ਜਿਹਦੇ ਨਾਲ ਕਿ ਆਸ ਵੱਧ ਜੂ ਕਿ ਸ਼ਾਇਦ ਪੰਜਾਬ ਦਾ ਭਲਾ ਹੋ ਜੂ। ਪਰ ਕਹਿੰਦੇ ਉਹ ਵੀ ਕੰਮ ਧਰਿਆ ਧਰਾਇਆ ਰਹਿ ਗਿਆ। ਕਪਤਾਨ ਸਾਹਿਬ ਨੇ ਵੀ ਉਹੀ ਨੀਤੀ ਤੇ ਉਹੀ ਮਾੜੀ ਨੀਯਤ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਿਹੜੀ ਨੀਤੀ ਤੇ ਨੀਯਤ ਦੇ ਨਾਲ ਬਾਦਲ ਸਾਹਿਬ ਨੇ 10 ਸਾਲ ਰਾਜ ਕੀਤਾ। ਫਿਰ ਸੁਖਪਾਲ ਖਹਿਰਾ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਬਹਿਬਲ ਕਲਾਂ ਤੇ ਕੋਟਕਪੁਰੇ ਦੇ ਗੋਲੀ ਕਾਂਡ ਦਾ ਜ਼ਿਕਰ ਕੀਤਾ ਕਿ ਭਾਈ ਜੇ ਇਨਸਾਫ਼ ਮਿਲਣਾ ਹੁੰਦਾ ਬਾਦਲ ਦੀ ਸਰਕਾਰ ਦੇ ਦਿੰਦੀ, ਨਹੀਂ ਤਾਂ ਕਪਤਾਨ ਦੀ ਦੇ ਦਿੰਦੀ, ਇਨਸਾਫ਼ ਦੇਣਾ ਹੀ ਨਹੀਂ ਚਾਹੁੰਦੇ। ਚਲੋ ਉਹਦੇ ਤੋਂ ਬਾਅਦ ਫਿਰ ਗੱਲ ਅੱਗੇ ਨੂੰ ਤੁਰੀ। ਹੁਣ ਗੱਲ ਅੱਗੇ ਨੂੰ ਕੀ ਤੁਰੀ, ਉਹ ਕਹਿੰਦੇ ਕਿ ਦੇਖੋ ਕੋਈ ਵੇਲਾ ਸੀ ਭਾਜਪਾ ਦੀ ਸਰਕਾਰ ਆਈ, ਪੰਜਾਬ ਦੇ ਅਕਾਲੀਆਂ ਦਾ ਇੱਕ MP ਕੇਂਦਰ ਦੇ ਵਿੱਚ ਮੰਤਰੀ ਸੀ, ਉਦੋਂ ਪਹਿਲੀ ਵਾਰੀ ਪੰਜਾਬ ਉਦਯੋਗੀਕਰਨ ਦੇ ਪੱਖੋਂ ਪਛੜਿਆ ਕਿਉਂਕਿ ਪੰਜਾਬ ਦੇ ਗੁਆਂਢੀ ਸੂਬੇ ਹਿਮਾਚਲ, ਰਾਜਸਥਾਨ, ਜਿਹੜਾ ਹਿਮਾਚਲ ਤੋਂ ਬਾਅਦ ਜੰਮੂ ਕਸ਼ਮੀਰ ਤੇ ਉੱਤਰਾਖੰਡ ਹੈ, ਇਹਨਾਂ ਨੂੰ ਵਿਸ਼ੇਸ਼ ਪੈਕੇਜ ਇੰਡਸਟਰੀ ਲਈ ਦਿੱਤੇ ਗਏ ਕੇਂਦਰ ਵੱਲੋਂ,
ਪੰਜਾਬ ਨੂੰ ਨਹੀਂ ਦਿੱਤਾ ਗਿਆ, ਸਿੱਟਾ ਪੰਜਾਬ ਦੀ ਬਹੁਤੀ ਇੰਡਸਟਰੀ ਉਹਨਾਂ ਸੂਬਿਆਂ 'ਚ ਚਲੇਗੀ, ਅਗਲਿਆਂ ਨੂੰ ਉੱਥੇ ਸਹੂਲਤਾਂ ਮਿਲਦੀਆਂ। ਉਹ ਕਹਿੰਦੇ ਅਕਾਲੀਆਂ ਦੇ ਮੰਤਰੀ ਨੂੰ ਵਿਰੋਧ ਤਾਂ ਕਰਨੀ ਚਾਹੀਦੀ ਸੀ, ਕਿਉਂ ਨਹੀਂ ਕੀਤੀ? ਇਹ ਵਿਰੋਧ ਤਾਂ ਕਰਦੇ ਤਾਂ ਪੰਜਾਬ ਤੋਂ ਬੰਦਰਗਾਹ 1500 ਕਿਲੋਮੀਟਰ ਦੂਰ ਹੈ, ਸਾਡੇ ਕੋਲ ਇੱਥੇ ਨਾ ਬਹੁਤਾ ਰਾ ਮਟੀਰੀਅਲ, ਨਾ ਬਹੁਤੀ ਵੱਡੀ ਮੰਡੀ, ਅਸੀਂ ਅੰਤਰਰਾਸ਼ਟਰੀ ਬਾਰਡਰ ਦੇ ਕੋਲ ਲੱਗਦੇ ਸੀ, ਸਾਨੂੰ ਮਿਲ ਸਕਦੀ ਸੀ ਉਹ ਸਹੂਲਤ ਕਿਉਂਕਿ ਅਸੀਂ ਡਿਜ਼ਰਵ ਕਰਦੇ ਸੀ। ਪਰ ਇਹਨਾਂ ਨੇ ਆਪਣੀਆਂ ਨਿੱਜੀ ਲਾਲਸਾਵਾਂ, ਆਪਣੇ ਨਿੱਜੀ ਕਾਰੋਬਾਰਾਂ ਨੂੰ ਤਰਜੀਹ ਦਿੱਤੀ, ਸੂਬੇ ਦਾ ਪੱਖ ਰੱਖਿਆ ਹੀ ਨਹੀਂ। ਉਹਦੇ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਤੇ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਪੰਜਾਬ ਤੋਂ ਮਿਨਿਸਟਰ ਰਹੇ, ਪਰ ਪੰਜਾਬ ਨੂੰ ਇੰਡਸਟਰੀ ਦੇ ਪੱਖ ਤੋਂ ਇਹਨਾਂ ਲੋਕਾਂ ਨੇ ਕੋਈ ਹੁੰਗਾਰਾ ਨਹੀਂ ਦਵਾਇਆ ਜੀ। ਤੇ ਬਾਅਦ ਵਿੱਚ ਇਹਨਾਂ ਨੇ ਇਹ ਵੀ ਆਖ ਦਿੱਤਾ ਕਿ ਦੇਖੋ ਜੇ ਸਿੰਘ ਹੋਰੀ ਭਾਰਤੀ ਥਲ ਸੈਨਾ ਦੇ ਸਾਬਕਾ ਮੁਖੀ ਮੇਰੇ ਕੋਲ ਆਏ, ਉਹ ਜਿਹੜੇ ਜੇ ਸਿੰਘ ਹੋਰੀ ਆਏ ਉਹ ਕਹਿੰਦੇ ਕਿ ਮੈਨੂੰ ਅਕਾਲੀਆਂ ਨੇ ਡੰਮੀ ਰੂਪ ਚ ਵਰਤਿਆ। ਇਹ ਖਹਿਰਾ ਸਾਹਿਬ ਨੇ ਦੱਸਿਆ ਰਾਤੀ ਉਹਨਾਂ ਕੋਲ ਆਏ ਹੋਣਗੇ ਕਿ ਆਪਸ ਦੇ ਵਿੱਚ ਲੜੇ ਆ ਅਕਾਲੀ ਤੇ ਕਾਂਗਰਸੀ, ਇਹਨਾਂ ਨੇ ਪੰਜਾਬ ਦਾ ਨੁਕਸਾਨ ਕੀਤਾ, ਤੁਸੀਂ ਲੜਾਈ ਲੜੋ। ਤੇ ਨਾਲ ਦੀ ਨਾਲ ਉਹਨਾਂ ਨੇ ਵੀ ਕਹਿ ਦਿੱਤਾ ਕਿ ਅਸੀਂ ਪੰਜਾਬ ਦੇ ਪਾਣੀ ਦਾ ਬਿੱਲ ਕਹਿੰਦੇ ਰਹੇ ਕਿ ਭਾਈ ਭੇਜੋ ਰਾਜਸਥਾਨ ਨੂੰ ਵੀ, ਤੇ ਨਾਲ ਦੀ ਨਾਲ ਜਿਹੜਾ ਉਹ ਹਰਿਆਣੇ ਨੂੰ ਵੀ, ਤੇ ਪਾਣੀ ਦਾ ਬਿੱਲ ਜੇ ਭੇਜ ਦਿਓਗੇ ਤਾਂ ਫਿਰ ਇੰਨੇ ਕੁ ਪੈਸੇ ਮਿਲ ਜਾਣਗੇ, ਜਿੰਨੇ ਪੈਸੇ ਜਿਹੜੇ ਆ ਉਹ ਸਾਨੂੰ ਪੰਜਾਬ ਦਾ ਕਰਜ਼ਾ ਲਾਉਣ ਦੇ ਲਈ ਚਾਹੀਦੇ ਆ, ਕਿਉਂਕਿ ਇਸ ਵੇਲੇ ਤਾਂ ਬਹੁਤੇ ਜਿਹੜੇ ਪੈਸੇ ਆ ਉਹ ਇਸੇ ਗੱਲ ਦੇ ਉੱਤੇ ਖਰਚੇ ਜਾ ਰਹੇ ਕਿ ਚੜੇ ਕਰਜ਼ੇ ਦੀਆਂ ਅਸੀਂ ਕਿਸ਼ਤਾਂ ਜਿਹੜੀਆਂ ਦੇਣੀਆਂ ਕਿੱਦਾਂ ਆ। ਪਰ ਉਹ ਕਹਿੰਦੇ ਗੱਲ ਕੋਈ ਮੰਨੀ ਨਹੀਂ, ਅਜੇ ਤੱਕ ਬਿੱਲ ਹੀ ਨਹੀਂ ਭੇਜਿਆ, ਪੈਸੇ ਕੀ ਵਸੂਲਣੇ ਆ। ਇਹ ਵਾਅਦਾ ਖਿਲਾਫੀ ਆ ਕਹਿੰਦੇ ਪੰਜਾਬ ਦੇ ਲੀਡਰਾਂ ਦੀ। ਤੇ ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜੇ ਇਦਾਂ ਦੀ ਹੀ ਇਹਨਾਂ ਦੀ ਸਾਰੀ ਗੱਲਬਾਤ ਚੱਲਦੀ ਰਹੀ ਤਾਂ ਸਾਨੂੰ ਮਜਬੂਰ ਹੋ ਕੇ ਬਹੁਤ ਕੁਝ ਕਰਨਾ ਪੈ ਜੂ। ਕਿਸਾਨਾਂ ਦੇ ਕਰਜ਼ੇ ਦੀ ਗੱਲ ਕੀਤੀ, ਹੁਣ ਇੰਪਲੀਮੈਂਟ ਹੁੰਦਾ। ਉਹ ਕਹਿੰਦੇ ਜੇ ਸਾਡੀ ਸਰਕਾਰ 2022 ਚ ਆਈ ਤਾਂ ਅਸੀਂ ਸਾਰੀਆਂ ਸਬਸਿਡੀਜ਼ ਜਿਹੜੀਆਂ ਨੇ ਉਹ ਕਿਸਾਨਾਂ ਦੇ ਖਾਤੇ ਦੇ ਵਿੱਚ ਆਇਆ ਕਰਨਗੀਆਂ ਸਿੱਧੀਆਂ, ਨਹੀਂ ਤਾਂ ਉੱਪਰਲੇ ਪਾਸੇ ਕੱਪੜੇਬਾਜ਼ੀ ਬਹੁਤ ਹੈ। ਨਾਲ ਦੀ ਨਾਲ ਜਿੱਥੇ ਕਪਾਹ ਹੁੰਦੀ ਆ ਉੱਥੇ ਉਦਾਂ ਦੀ ਇੰਡਸਟਰੀ, ਜਿੱਥੇ ਆਲੂ ਹੁੰਦਾ, ਜਿੱਥੇ ਗੰਨਾ ਹੁੰਦਾ, ਜਿੱਥੇ ਕਿੰਨੂ ਹੁੰਦਾ, ਉੱਥੇ ਉਦਾਂ ਦੀ ਇੰਡਸਟਰੀ ਲਾਵਾਂਗੇ ਤਾਂ ਜੋ ਪੰਜਾਬ ਦੇ ਕਿਸਾਨ ਦਾ ਬਚਾਅ ਹੋ ਸਕੇ। ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਕਹਿੰਦੇ ਕਦੇ ਕੋਈ ਪਟਵਾਰੀ ਫੜ ਲਿਆ, ਕਦੇ ਕੋਈ ਮਾਸਟਰ ਫੜ ਲਿਆ, ਕਦੇ ਕੋਈ ਦਰਜਾ 4 ਕਰਮਚਾਰੀ ਫੜ ਲਿਆ, ਇਦਾਂ ਗੱਲ ਥੋੜੀ ਬਣਦੀ। ਕਹਿੰਦੇ ਅਸੀਂ ਸਿੰਗਾਪੁਰ ਮਾਡਲ ਅਡੋਪਟ ਕਰਨਾ ਹੈ। ਉੱਪਰਲੇ ਪਾਸੇ ਜਿਹੜੇ ਬੰਦੇ ਭ੍ਰਿਸ਼ਟਾਚਾਰ ਕਰਦੇ ਆ ਉਹਨਾਂ ਦੀ ਧੌਣ ਦੇ ਉੱਤੇ ਗੋਡਾ ਰੱਖਣਾ, ਹੇਠਲੇ ਪਾਸੇ ਵਾਲੇ ਦੇਖਿਓ ਆਪਣੇ ਆਪ ਹੀ ਕਲੀਅਰ ਹੋ ਜਾਣਗੇ। ਤੇ ਲੋਕਪਾਲ ਦੀ ਗੱਲ ਵੀ ਉਹਨਾਂ ਨੇ ਕੀਤੀ, ਕਹਿੰਦੇ ਲੋਕਪਾਲ ਦਾ ਰੌਲਾ ਰੱਪਾ ਤਾਂ ਬਹੁਤ ਪਾਉਂਦੇ ਆ ਸਾਰੇ ਕਿ ਭਾਈ ਅਸੀਂ ਲੋਕਪਾਲ ਲੈ ਕੇ ਆਉਣਾ, ਪਰ ਕਹਿੰਦੇ ਅਸੀਂ ਲੈ ਕੇ ਆਵਾਂਗੇ ਜਿਹਦੇ ਵਿੱਚ ਮੁੱਖ ਮੰਤਰੀ ਦਫ਼ਤਰ ਨੂੰ ਵੀ ਅਸੀਂ ਨਾਲ ਸ਼ਾਮਿਲ ਕਰਨਾ ਕਿ ਮੁੱਖ ਮੰਤਰੀ ਦਾ ਦਫ਼ਤਰ ਉਹਦੇ ਅਧੀਨ ਆਵੇ, ਮੁੱਖ ਮੰਤਰੀ ਖੁਦ ਉਹਦੇ ਅਧੀਨ ਜਿਹੜਾ ਆਉਣਾ ਚਾਹੀਦਾ। ਤੇ ਨਾਲ ਦੀ ਨਾਲ ਉਹਨਾਂ ਨੇ ਫਿਰ ਪ੍ਰਾਈਵੇਟ ਸਕੂਲਾਂ ਦੀ ਤੇ ਪ੍ਰਾਈਵੇਟ ਹਸਪਤਾਲਾਂ ਦੀ ਗੱਲ ਕੀਤੀ। ਇਸ ਵੇਲੇ ਕਹਿੰਦੇ ਸਰਕਾਰੀ ਹਸਪਤਾਲ ਦੇ ਪੱਲੇ ਕੁਛ ਨਹੀਂ, ਅਸੀਂ ਸਰਕਾਰੀ ਹਸਪਤਾਲ ਤਾਂ ਚੰਗੇ ਕਰਨਾ ਹੀ ਕਰਨਾ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਦੇ ਪੈਸੇ ਨਿਰਧਾਰਿਤ ਕਰਨੇ ਆ। ਜੇ ਗੋਡਾ ਗਿੱਟਾ ਬਦਲਾਉਣਾ ਤਾਂ ਇਦੋਂ ਵੱਧ ਰੁਪਈਏ ਨਹੀਂ, ਜੇ ਕਿਸੇ ਦਾ ਸਿਰ ਦੁਖਦਾ ਜਾਂ ਕਿਸੇ ਨੂੰ ਹਾਰਟ ਦੀ ਕੋਈ ਪ੍ਰੋਬਲਮ ਆ ਤਾਂ ਇਦੋਂ ਵੱਧ ਰੁਪਈਏ ਨਹੀਂ ਵਸੂਲੇ ਜਾ ਸਕਦੇ। ਜੇ ਕੋਈ ਵਸੂਲੂਗਾ ਹਸਪਤਾਲ ਜਿਹੜਾ ਉਹਦੀ ਮਾਨਤਾ ਰੱਦ ਤੇ ਡਾਕਟਰ ਦੇ ਪੱਲੇ ਵੀ ਕੱਖ ਨਹੀਂ ਛੱਡਣਾ। ਇਸੇ ਤਰੀਕੇ ਪ੍ਰਾਈਵੇਟ ਸਕੂਲਾਂ ਦੇ ਉੱਤੇ ਵੀ ਕਹਿੰਦੇ ਸ਼ਿਕੰਜਾ ਕੱਸਣਾ ਬੰਦ ਨਹੀਂ ਕਰਾਂਗੇ, ਚੱਲਣ ਦਿਓ ਪ੍ਰਾਈਵੇਟ ਸਕੂਲ, ਪਰ ਫੀਸਾਂ ਉਹ ਆਪਣੀ ਮਨਮਰਜ਼ੀ ਦੇ ਨਾਲ ਨਹੀਂ ਵਧਾ ਸਕਣਗੇ। ਵਰਦੀਆਂ ਤੇ ਕਿਤਾਬਾਂ ਦੇ ਲਈ ਲੋਕਾਂ ਨੂੰ ਮਜਬੂਰ ਨਹੀਂ ਕਰ ਸਕਣਗੇ ਕਿ ਭਾਈ ਇਹ ਸਾਡੇ ਕੋਲੋਂ ਹੀ ਤੁਸੀਂ ਖਰੀਦਣੀਆਂ। ਚਲੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਆਪਣੇ ਸਾਰਿਆਂ ਦੇ ਸਾਹਮਣੇ ਹੀ ਆ, ਕਰ ਪਾਉਣਗੇ ਕਿ ਨਹੀਂ ਇਹ ਤਾਂ ਬਾਅਦ ਦੀਆਂ ਗੱਲਾਂ, ਕਿਉਂਕਿ ਅਜੇ ਤਾਂ ਉਹਨਾਂ ਨੂੰ ਇਸ ਮੁੱਦੇ ਦੇ ਉੱਤੇ ਪੰਜਾਬ ਦੇ ਲੋਕ ਚੁਣ ਕੇ ਕਿਸੇ ਪਾਸੇ ਨੂੰ ਭੇਜਦੇ ਆ ਕਿ ਨਹੀਂ ਭੇਜਦੇ ਉਹ ਫਿਰ ਪਤਾ ਲੱਗਣਾ, ਕਿਉਂਕਿ 2022 ਦੀ ਗੱਲ ਹੈ ਨਾ, ਉਦੋਂ ਫਿਰ ਹੋਏਗਾ। ਪਰ ਉਹਨਾਂ ਨੇ ਇੱਕ ਗੱਲ ਜਿਹੜੀ ਹੈ ਬੜੀ ਇੰਪੋਰਟੈਂਟ ਕਹਿਤੀ ਕਿ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਜਿਹੜਾ ਰਵਾਇਤੀ ਨਸ਼ਿਆਂ ਵਾਲਾ ਕੌਨਸੈਪਟ ਦਿੱਤਾ ਨਾ, ਉਹ ਰਵਾਇਤੀ ਨਸ਼ਿਆਂ ਵਾਲਾ ਕੌਨਸੈਪਟ ਜਿਹੜਾ ਉਹਨੂੰ ਅਸੀਂ ਲਾਗੂ ਕਰਾਂਗੇ ਚੰਗੇ ਤਰੀਕੇ, ਜਿਹਦੇ ਨਾਲ ਕਿ ਸਿੰਥੈਟਿਕ ਡਰੱਗ ਜਿਹੜੀ ਹੈ ਉਹਦੇ ਉੱਤੇ ਕਾਬੂ ਪਾਇਆ ਜਾ ਸਕੇ। ਤੇ ਜੇ ਉਹਦੇ ਉੱਤੇ ਕਹਿੰਦੇ ਕਾਬੂ ਪੈ ਗਿਆ ਤਾਂ ਉਹਦੇ ਤੋਂ ਬਾਅਦ ਰਵਾਇਤੀ ਨਸ਼ੇ ਵੀ ਆਪਾਂ ਹੌਲੀ ਹੌਲੀ ਬੰਦ ਕਰ ਦਿਆਂਗੇ। ਹੋ ਸਕਦਾ ਹੈ ਕਿ ਇਸ ਮੁੱਦੇ ਦੇ ਉੱਤੇ ਜਿਹੜੀਆਂ ਕੁਝ ਧਿਰਾਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਨਾਲ ਚੱਲਣ ਨੂੰ ਰਾਜ਼ੀ ਸੀ ਉਹ ਮੂੰਹ ਥੋੜਾ ਜਿਹਾ ਪਰੇ ਪਾਸੇ ਨੂੰ ਵੱਟ ਲੈਣ, ਪਰ ਫਿਰ ਵੀ ਸੁਖਪਾਲ ਸਿੰਘ ਖਹਿਰਾ ਨੇ ਜਿੰਨੀਆਂ ਕੁ ਗੱਲਾਂ ਰੇਤਾ ਦੇ ਪੱਖ ਤੋਂ, ਬੱਜਰੀ ਦੇ ਪੱਖ ਤੋਂ, ਸ਼ਰਾਬ ਦੇ ਪੱਖ ਤੋਂ, ਕੇਬਲ ਦੇ ਪੱਖ ਤੋਂ ਕਹੀਆਂ ਕਿ ਅਸੀਂ ਇਹ ਸਾਰੇ ਕੰਮ ਕਾਰ ਸਰਕਾਰ ਦੇ ਸਿੱਧੇ ਅਧੀਨ ਲੈ ਆਉਣੇ ਆ, ਤੇ ਜਿਹੜੀਆਂ ਸਰਕਾਰੀ ਜ਼ਮੀਨਾਂ ਆ ਕਈ ਬੰਦੇ ਦੱਬ ਕੇ ਬੈਠੇ ਅਫਸਰ ਤੇ ਸਿਆਸੀ ਲੀਡਰ ਉਹਨਾਂ ਤੋਂ ਸਰਕਾਰੀ ਜ਼ਮੀਨਾਂ ਛੁਡਾ ਕੇ
ਉੱਥੇ ਫਿਰ ਅਸੀਂ ਕਹਿੰਦੇ ਗਰੀਬਾਂ ਨੂੰ ਘਰ ਬਣਾ ਕੇ ਦੇਵਾਂਗੇ, 50-50 ਸਾਲ ਦੇ ਕਰਜ਼ੇ ਲੈਣੇ ਆ, 500 ਰੁਪਈਆ ਮਹੀਨੇ ਦੀ ਕਿਸ਼ਤ ਹੋਊ, 6000 ਰੁਪਈਆ ਸਾਲ ਦਾ ਦੇਣਗੇ ਤੇ ਪਹਿਲੇ ਦਿਨ ਤੋਂ ਹੀ ਮਕਾਨ ਦੀ ਰਜਿਸਟਰੀ ਜਿਹੜੀ ਹੈ ਉਹਨਾਂ ਦੇ ਨਾਂ ਹੋਏਗੀ। ਚਲੋ ਰਾਸ਼ਟਰਪਤੀ ਸਾਹਿਬ ਨੂੰ ਕਹਿੰਦੇ ਅਸੀਂ ਲਿਖ ਕੇ ਦੇਣਾ ਕਿ ਜੇ ਅਸੀਂ ਕੀਤੇ ਹੋਏ ਵਾਅਦੇ ਸਰਕਾਰ ਦੇ ਵਿੱਚ ਆਉਣ ਤੋਂ ਬਾਅਦ ਪੂਰੇ ਨਾ ਕਰ ਸਕੇ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਕੇ ਦੇਵਾਂਗੇ, ਤਾਂ ਫਿਰ ਸਾਡੀ ਪਾਰਟੀ ਦੀ ਮਾਨਤਾ ਰੱਦ ਕਰ ਦਿਓ, ਫਿਰ ਤੁਸੀਂ ਸਾਡੀ ਜਿਹੜੀ ਮਾਨਤਾ ਭਾਵੇਂ ਰੱਦ ਕਰ ਦਿਓ ਕੋਈ ਗੱਲ ਨਹੀਂ, ਪਰ ਅਸੀਂ ਚੰਗੇ ਤਰੀਕੇ ਕਹਿੰਦੇ ਕੰਮ ਕਰਕੇ ਜਿਹੜਾ ਉਹ ਇੱਕ ਵਾਰੀ ਵਿਖਾਉਣਾ। ਚਲੋ ਬਹੁਤ ਚੰਗੀ ਗੱਲ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਸਾਰਾ ਕੁਝ ਦਰੁਸਤ ਜਿਹੜਾ ਉਹ ਹੋ ਜਾਏ, ਪਰ ਇੰਨੀ ਗੱਲ ਜ਼ਰੂਰ ਹੈ ਕਿ ਵਿਰੋਧੀ ਪਾਰਟੀਆਂ ਕਹਿੰਦੀਆਂ ਕਿ ਇਹ ਗੱਲੀ ਬਾਤੀ ਸਾਰਾ ਕੁਝ ਕਰਨ ਦਾ ਯਤਨ ਕਰ ਰਹੇ ਆ, ਪੰਜਾਬ ਦੇ ਕੋਲ ਰੁਪਈਆ ਕੋਈ ਨਹੀਂ, ਪਰ ਇੰਨੀ ਗੱਲ ਜ਼ਰੂਰ ਹੈ ਕਿ ਜੇ ਲੋਕਾਂ ਦੇ ਪੱਖ ਦੀ ਗੱਲ ਕੋਈ ਪਾਰਟੀ ਕਰੂ ਤਾਂ ਬਾਕੀ ਪਾਰਟੀਆਂ ਨੂੰ ਇਧਰਲੇ ਪਾਸੇ ਤੁਰਨਾ ਪਊ। ਪਹਿਲਾਂ ਕਦੇ ਲਾਲ ਬੱਤੀ ਕਲਚਰ ਦਾ ਪੰਜਾਬ 'ਚ ਵਿਰੋਧ ਤਾਂ ਨਹੀਂ ਸੀ ਹੋਈ, ਪਹਿਲਾਂ ਕਦੇ ਆ ਜਿਹੜੇ ਨਾਲ 20-25-40-40 ਸੁਰੱਖਿਆ ਕਰਮਚਾਰੀ ਲੈ ਕੇ ਜਾਂਦੇ ਸੀ ਉਹਦੀ ਵਿਰੋਧ ਤਾਂ ਨਹੀਂ ਸੀ ਹੋਈ। ਆਮ ਆਦਮੀ ਪਾਰਟੀ ਆਈ, ਸਰਕਾਰ ਬਣੀ ਕਿ ਨਹੀਂ ਬਣੀ, ਪਰ ਸਾਰੀਆਂ ਪਾਰਟੀਆਂ ਨੂੰ ਇਹ ਕਹਿਣਾ ਪਿਆ ਨਾ ਕਿ ਅਸੀਂ ਲਾਲ ਬੱਤੀ ਕਲਚਰ ਦਾ ਵਿਰੋਧ ਤਾਂ ਕਰਾਂਗੇ, ਅਸੀਂ VIP ਕਲਚਰ ਨੂੰ ਖਤਮ ਕਰਾਂਗੇ। ਗੱਲ ਭਾਵੇਂ ਥੋੜੀ ਤੁਰੀ ਤੇ ਭਾਵੇਂ ਬਹੁਤੀ ਤੁਰੀ, ਪਰ ਤੁਰੀ ਤਾਂ ਹੈ। ਸੋ ਸੁਖਪਾਲ ਸਿੰਘ ਖਹਿਰਾ ਮੈਦਾਨ 'ਚ ਆਏ ਨੇ, ਪੰਜਾਬੀ ਏਕਤਾ ਪਾਰਟੀ ਬਣਾਈ ਹੈ, ਪ੍ਰਧਾਨ ਉਹਨਾਂ ਨੂੰ ਚੁਣ ਲਿਆ ਗਿਆ, ਤੇ ਵੇਖਦੇ ਹਾਂ ਕਿ ਹੁਣ ਪੰਜਾਬ ਦੀ ਰਾਜਨੀਤੀ ਦੇ ਉੱਤੇ ਕਿੰਨਾ ਕਸਰ ਛੱਡਣ ਦੇ ਵਿੱਚ ਉਹ ਕਾਮਯਾਬ ਰਹਿੰਦੇ ਨੇ ਜੀ। ਤੇ ਅਗਲੀ ਗੱਲ ਆਪਾਂ ਕਰੀਏ, ਵਟਸਐਪ ਕਰਜ਼ਾ ਮਾਫ਼ੀ ਮੁਹਿੰਮ ਚੱਲੀ ਸੀਗੀ ਬੜੇ ਜ਼ੋਰਾਂ ਸ਼ੋਰਾਂ ਨਾਲ, ਕਿੰਨਾ ਕੁ ਪਿੰਡਾ ਤੈਅ ਕਰ ਚੁੱਕੀ ਹੈ, ਕਿਉਂਕਿ ਹੁਣ ਚਰਚਾ ਦੁਬਾਰਾ ਫਿਰ ਚੱਲ ਰਹੀ ਹੈ ਉਹਦੀ। ਹਰਕਮਲ ਸਿੰਘ ਜੀ, ਇਸ ਵੇਲੇ ਜਿਹੜਾ ਕਰਜ਼ਾ ਮਾਫ਼ੀ ਦਾ ਮੁੱਦਾ ਉਹ ਇੱਥੇ ਕੁ ਪਹੁੰਚ ਗਿਆ ਕਿ ਕਪਤਾਨ ਸਾਹਿਬ ਕਹਿੰਦੇ ਕਿ ਅਸੀਂ 2-2 ਲੱਖ ਰੁਪਈਆ 2.5 ਏਕੜ ਜ਼ਮੀਨ ਤੱਕ ਵਾਲੇ ਕਿਸਾਨਾਂ ਦਾ ਮਾਫ਼ ਕਰ ਦਿੱਤਾ, ਤੇ ਅਗਲੇ ਪੜਾਅ 'ਚ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਅਸੀਂ 5 ਏਕੜ ਤੱਕ ਦੇ ਮਾਲਕ ਜਿਹੜੇ ਨੇ ਉਹਨਾਂ ਦਾ ਵੀ 2-2 ਲੱਖ ਰੁਪਈਆ ਮਾਫ਼ ਕਰਨਾ, ਪੜਾਵਾਂ ਦੇ ਵਿੱਚ ਕਰਨਾ। ਕਹਿੰਦੇ ਇੱਕੋ ਵਾਰੀ ਕਰਨ ਜੋਗੇ ਤਾਂ ਪੈਸੇ ਨਹੀਂ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਪੈਸੇ ਨਹੀਂ ਹੈ ਤਾਂ ਅਸੀਂ ਮਾਫ਼ ਨਹੀਂ ਕਰਨਾ, ਮਾਫ਼ ਕਰਾਂਗੇ। ਚਲੋ ਕਰਜ਼ਾ ਮਾਫ਼ ਹੋ ਜਾਏ ਚੰਗਾ, ਅਜੇ 2-3 ਦਿਨ ਪਹਿਲੇ ਕਿਸਾਨਾਂ ਦਾ ਅੰਦੋਲਨ ਹੋ ਕੇ ਹਟਿਆ, ਜਿਨ੍ਹਾਂ ਨੇ ਕਿਹਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਦਾ ਸਲੋਗਨ ਕਿ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਉਹ ਜਿਹੜਾ ਬਿਲਕੁਲ ਅਸਫਲ ਸਾਬਿਤ ਹੋਇਆ, ਕਿਉਂਕਿ ਨਾ ਤਾਂ ਕਰਜ਼ਾ ਖਤਮ ਹੋਇਆ, ਨਾ ਕੁਰਕੀ ਖਤਮ ਹੋਈ, ਤੇ ਨਾ ਫਸਲ ਦੀ ਪੂਰੀ ਰਕਮ ਮਿਲਦੀ ਹੈ। ਇਧਰਲੇ ਪਾਸੇ ਧਿਆਨ ਕਿਤੇ ਨਾ ਕਿਤੇ ਦੇਣਾ ਚਾਹੀਦਾ ਸੀ। ਚਲੋ ਇਹ ਵੀ ਗੱਲ ਜਿਹੜੀ ਹੈ ਉਹ ਸਾਹਮਣੇ ਆ ਗਈ। ਹੁਣ ਇੱਕ ਹੋਰ ਚਰਚਾ ਆ ਗਈ, ਇੱਕ ਬੁੱਧ ਸਿੰਘ ਨਾਂ ਦਾ ਬੰਦਾ ਹੈ, ਪਿੰਡ ਕੋਟਲੀ ਸੂਰਤ ਮੱਲੀ ਦਾ, ਡੇਰਾ ਬਾਬਾ ਨਾਨਕ ਬਟਾਲੇ ਦੇ ਵਿਚਾਲੇ ਜਿਹਾ ਜੀ। ਇਹ ਬੁੱਧ ਸਿੰਘ ਉਹ ਹੈ ਜਿਹਦੇ ਕੋਲ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਖੁਦ ਕੈਪਟਨ ਅਮਰਿੰਦਰ ਸਿੰਘ ਜਿਹੜੇ ਉਸ ਵੇਲੇ ਮੁੱਖ ਮੰਤਰੀ ਬਣਨ ਦੇ ਦਾਅਵੇਦਾਰ ਸੀ ਉਹ ਗਏ, ਤੇ ਕਾਂਗਰਸ ਪਾਰਟੀ ਦਾ ਜਿਹੜਾ ਕਿਸਾਨ ਕਰਜ਼ਾ ਮਾਫ਼ੀ ਦਾ ਫਾਰਮ ਸੀ ਉਹ ਭਰਵਾਇਆ। ਸਾਰੀਆਂ ਅਖਬਾਰਾਂ ਦੇ ਵਿੱਚ ਬੁੱਧ ਸਿੰਘ ਦੀ ਤਸਵੀਰ ਛਪੀ ਕਪਤਾਨ ਦੇ ਨਾਲ, ਕਾਂਗਰਸ ਪਾਰਟੀ ਨੇ ਆਪਣੀ ਪ੍ਰਚਾਰ ਸਮੱਗਰੀ ਦੇ ਵਿੱਚ ਵੀ ਕਪਤਾਨ ਤੇ ਬੁੱਧ ਸਿੰਘ ਦੀ ਤਸਵੀਰ ਛਾਪੀ, ਕਿਹਾ ਵੇਖੋ ਕਰਜ਼ਾ ਮਾਫ਼ੀ ਦਾ ਫਾਰਮ ਭਰਦਾ ਹੋਇਆ ਪੰਜਾਬ ਦਾ ਕਿਸਾਨ, ਤੇ ਜਿੱਦਾਂ ਹੀ ਕਾਂਗਰਸ ਦੀ ਕੈਪਟਨ ਦੀ ਅਗਵਾਈ ਦੇ ਵਿੱਚ ਸਰਕਾਰ ਬਣੀ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ਼ ਕਰਨਾ। ਸਰਕਾਰ ਬਣ ਗਈ, ਤਕਰੀਬਨ 2 ਸਾਲ ਬੀਤ ਚੱਲਿਆ, ਪਰ ਅਜੇ ਤੱਕ ਬੁੱਧ ਸਿੰਘ ਦੇ ਸਿਰ 4.25 ਲੱਖ ਦਾ ਕਰਜ਼ਾ ਉਸੇ ਤਰੀਕੇ ਸਟੈਂਡ ਕਰਦਾ, 1 ਰੁਪਈਆ ਵੀ ਮਾਫ਼ ਜਿਹੜਾ ਉਹ ਹੋ ਨਹੀਂ ਜੇ ਸਕਿਆ। ਹੁਣ ਹਾਲਾਤ ਕੀ ਬਣ ਗਏ, ਅਸਲ ਦੇ ਵਿੱਚ ਕੀ ਆ ਕਿ 2 ਲੱਖ ਵਾਲਿਆਂ ਦਾ ਕਰਜ਼ਾ ਮਾਫ਼ ਹੋਇਆ ਤੇ ਬੁੱਧ ਸਿੰਘ ਦੇ ਗਲ 4.25 ਲੱਖ ਪਿਆ ਹੋਇਆ। ਸਰਕਾਰ ਉਧਰਲੇ ਪਾਸੇ ਨੰਨਾ ਨਹੀਂ ਧਰਦੀ, ਉਹਨੇ ਕਈ ਵਾਰੀ ਮੀਡੀਆ ਵਾਲਿਆਂ ਦੇ ਸਾਹਮਣੇ ਆ ਕੇ ਕਿਹਾ ਕਿ ਜਦੋਂ ਕਪਤਾਨ ਸਾਹਿਬ ਨੇ ਫਾਰਮ ਮੇਰੇ ਕੋਲ ਆ ਕੇ ਖੁਦ ਭਰਾਇਆ ਸੀ, ਮੈਨੂੰ ਆਸ ਬੜੀ ਹੋ ਗਈ ਸੀ ਕਿ ਮੇਰਾ ਕਰਜ਼ਾ ਹੁਣ ਸ਼ਾਇਦ ਖਤਮ ਹੋ ਜੂ, ਜਿਹਦਾ ਵਿਆਜ ਦਿੰਦਿਆਂ ਬੁੱਧ ਸੂ ਕਹਿੰਦਾ ਕਿ ਮੇਰਾ ਟਰੈਕਟਰ ਵੀ ਵਿਕ ਗਿਆ, ਪਰ ਅਜੇ ਤੱਕ ਸਰਕਾਰ ਵਾਲੇ ਪੱਖ ਤੋਂ ਇਹਦੀ ਝੋਲੀ ਕੱਖ ਨਹੀਂ ਸੀ ਪਿਆ। ਪਰ ਹੁਣ ਇੱਕ ਡਾਕਟਰ ਸਤਨਾਮ ਸਿੰਘ ਨਿੱਜਰ ਸਾਹਮਣੇ ਆਏ ਆ, ਉਹਨਾਂ ਨੇ 2 ਲੱਖ ਦਾ ਚੈੱਕ ਬੁੱਧ ਸਿੰਘ ਨੂੰ ਦਿੱਤਾ ਕਿ ਭਾਈ ਆਪਣੇ ਕਰਜ਼ੇ ਵਾਲੇ ਖਾਤੇ ਜਮ੍ਹਾਂ ਕਰਾ ਦੇ, ਤੇਰਾ 4.25 ਲੱਖ ਘੱਟ ਕੇ 4.25 ਲੱਖ ਰਹਿ ਜੂ, ਤੇ ਜਦੋਂ ਅਗਲੇ ਫੇਜ਼ ਦੇ ਵਿੱਚ ਅਗਲੇ ਪੜਾਅ 'ਚ ਸਰਕਾਰ ਨੇ ਫਿਰ 2-2 ਲੱਖ ਦੇ ਕਰਜ਼ੇ ਮਾਫ਼ ਕੀਤੇ ਤਾਂ ਉਦੋਂ ਫਿਰ ਤੂੰ ਕਰਜ਼ਾ ਮਾਫ਼ ਹੋਣ ਵਾਲਿਆਂ ਦੀ ਸ਼੍ਰੇਣੀ 'ਚ ਆ ਜੂੰਗਾ। ਹੁਣ ਡਾਕਟਰ ਨਿੱਜਰ ਨੂੰ ਪੁੱਛਿਆ ਗਿਆ ਤੁਸੀਂ ਕਿਉਂ, ਉਹ ਕਹਿੰਦੇ ਜਦੋਂ ਮੈਂ ਡਾਕਟਰ ਬਣਨਾ ਸੀ ਮੇਰੇ ਟੱਬਰ ਨੇ 10,000 ਰੁਪਈਆ 70ਵਿਆਂ ਦੇ ਵਿੱਚ ਕਰਜ਼ਾ ਚੁੱਕਿਆ, ਤੇ ਕਈ ਸਾਲ ਪਰਿਵਾਰ ਇਸ ਕਰਕੇ ਅੰਡਰ ਪ੍ਰੈਸ਼ਰ ਰਿਹਾ ਕਿ ਭਾਈ ਅਸੀਂ ਤਾਂ ਕਰਜ਼ਾਈ ਹੋ ਗਿਆ, ਭਾਵੇਂ ਕਹਿੰਦੇ 10,000 ਹੀ ਸੀ, ਪਰ ਉਦੋਂ 10,000 ਦਾ ਵੀ 1 ਏਕੜ ਜ਼ਮੀਨ ਆ ਜਾਂਦੀ ਸੀ, ਕਿੱਲਾ ਖਰੀਦਿਆ ਜਾ ਸਕਦਾ ਸੀ। ਤੇ ਮੈਂ ਕਹਿੰਦੇ ਸਮਝਦੇ ਹਾਂ ਕਿ ਬੁੱਧ ਰਾਮ ਦਾ ਪਰਿਵਾਰ 4.25 ਲੱਖ ਦੇ ਕਰਜ਼ੇ ਦੇ ਕਰਕੇ ਰੋਜ਼ਾਨਾ ਕਿੰਨੇ ਦਬਾਅ ਦੇ ਵਿੱਚ ਸਾਹ ਲੈਂਦਾ ਹੋਏਗਾ, ਕਿੰਨੇ ਦਬਾਅ ਦੇ ਵਿੱਚ ਜਿਹੜਾ ਉਹ ਰਹਿੰਦਾ ਹੋਏਗਾ, ਤੇ ਮੈਂ ਚਾਹੁੰਦਾ ਕਿ ਭਾਈ ਉਹਦਾ ਕਰਜ਼ਾ ਜਿਹੜਾ ਉਹ ਮਾਫ਼ ਹੋ ਜਾਏ। ਸੋ ਬੁੱਧ ਸਿੰਘ ਦੀ ਤਸਵੀਰ ਨੇ, ਕਿਸਾਨਾਂ ਦੇ ਅੰਦੋਲਨ ਨੇ, ਕੈਪਟਨ ਦੇ ਮਾਰਚ ਮਹੀਨੇ ਦੇ ਵਿੱਚ ਦੁਬਾਰਾ
5 ਏਕੜ ਤੱਕ ਦੇ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੇ ਐਲਾਨ ਨੇ ਕਰਜ਼ਾ ਮਾਫੀ ਦੀ ਮੁਹਿੰਮ ਜਿਹੜੀ ਹੈ ਉਹ ਫੇਰ ਸਾਹਮਣੇ ਲੈ ਆਉਂਦੀ ਹੈ। ਪਰ ਵੇਖਦੇ ਹਾਂ ਕਿ ਜ਼ਮੀਨੀ ਪੱਧਰ ਦੇ ਉੱਤੇ ਕਿੰਨੇ ਕੁ ਕਿਸਾਨਾਂ ਨੂੰ ਇਸ ਕਰਜ਼ਾ ਮਾਫੀ ਦੀ ਮੁਹਿੰਮ ਦੇ ਦੂਸਰੇ ਪੜਾਅ ਦਾ ਲਾਭ ਹੁੰਦਾ ਹੈ। ਜੀ, ਆਮ ਆਦਮੀ ਪਾਰਟੀ ਦੇ ਵਟਸਐਪ ਜਿਹੜੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਉਹਨਾਂ ਦੇ ਨਾਂ ਤੇ ਕਈ ਹਾਂ ਪੱਖੀ ਕੰਮ ਬੋਲਦੇ ਨੇ, ਲੋਕ ਪੱਖੀ ਕੰਮ ਜਿਹੜੇ ਉਹਨਾਂ ਨੇ ਕੀਤੇ ਨੇ ਦਿੱਲੀ ਦੇ ਵਿੱਚ। ਤੇ ਹੁਣ ਉਹਨਾਂ ਵੱਲੋਂ ਇੱਕ ਹੋਰ ਮੁੱਦਾ ਚੁੱਕਿਆ ਜਾ ਰਿਹਾ ਪੈਨਸ਼ਨ ਸਕੀਮ ਦਾ, ਕਿਵੇਂ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਸੀ ਉਹਨੂੰ ਬਹਾਲ ਕਰਨਾ ਚਾਹੁੰਦੇ ਨੇ ਜਾਂ ਕੋਈ ਹੋਰ ਗੱਲਬਾਤ ਹੈ। ਹਰਕਮਲ ਸਿੰਘ ਜੀ, ਬਿਲਕੁਲ, ਜਿਹੜੀ ਪੁਰਾਣੀ ਪੈਨਸ਼ਨ ਸਕੀਮ ਬੰਦ ਕਰ ਦਿੱਤੀ ਗਈ ਹੈ, ਕੇਜਰੀਵਾਲ ਹੋਰਾਂ ਨੇ ਕਿਹਾ ਕਿ ਭਾਈ ਅਸੀਂ ਉਹ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਲਾਗੂ ਕਰਾਂਗੇ। ਜੀ, ਹੋਇਆ ਕੀ ਕਿ ਅਸਲ 'ਚ ਗੋਆ 'ਚ, ਗੁਜਰਾਤ ਦੇ ਵਿੱਚ, ਰਾਜਸਥਾਨ ਤੇ ਨਾਲ ਦੀ ਨਾਲ ਛੱਤੀਸਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ, ਆਪਾਂ ਸਾਰੇ ਜਾਣਦੇ ਹਾਂ। ਜੀ, ਇਹਨਾਂ ਚਾਰਾਂ ਸੂਬਿਆਂ ਦੇ ਵਿੱਚ ਖਾਤਾ ਨਹੀਂ ਖੁੱਲ੍ਹਾ ਆਮ ਆਦਮੀ ਪਾਰਟੀ ਦਾ, ਵੋਟਾਂ ਵੀ 1% 1.5% ਇੱਥੇ ਤੱਕ ਰਹੀਆਂ। ਕੋਈ ਗੋਲਣਯੋਗ ਕੰਮ ਆਮ ਆਦਮੀ ਪਾਰਟੀ ਇਹਨਾਂ ਸੂਬਿਆਂ 'ਚ ਨਹੀਂ ਕਰ ਸਕੀ। ਤੇ ਅੱਜ ਕੱਲ ਅਰਵਿੰਦ ਕੇਜਰੀਵਾਲ ਹੋਰਾਂ ਦਾ ਸਾਰਾ ਜ਼ੋਰ ਜਿਹੜਾ ਉਹ ਹਰਿਆਣੇ ਦੇ ਵਿੱਚ ਲੱਗਿਆ ਹੋਇਆ, ਕਿਉਂਕਿ ਉੱਥੇ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਨੇ, ਲੋਕ ਸਭਾ ਦੀਆਂ ਚੋਣਾਂ ਵੀ ਸਿਰ ਤੇ ਆ। ਤੇ ਫਿਰ ਹੁਣ ਉੱਥੇ ਉਹਨਾਂ ਨੇ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਜਿੰਨੀ ਛੇਤੀ ਹੋ ਸਕਦਾ ਉਨੀ ਛੇਤੀ ਆਪਾਂ ਆਮ ਆਦਮੀ ਪਾਰਟੀ ਦੇ ਪੈਰ ਜਮਾ ਲਈਏ। ਜਿੱਦਾਂ 2017 ਦੀ ਵਿਧਾਨ ਸਭਾ ਚੋਣ ਤੋਂ ਪਹਿਲਾਂ ਗੇੜੇ ਤੇ ਗੇੜਾ, ਠਾ ਗੇੜਾ ਉਹ ਪੰਜਾਬ ਦੇ ਵਿੱਚ ਮਾਰਦੇ ਹੁੰਦੇ ਸੀ, ਉਸੇ ਤਰੀਕੇ ਗੇੜੇ ਹੁਣ ਉਹਨਾਂ ਨੇ ਹਰਿਆਣੇ ਦੇ ਵਿੱਚ ਮਾਰਨੇ ਸ਼ੁਰੂ ਕੀਤੇ ਆ। ਜੇ ਹਰਿਆਣੇ ਦੇ ਵਿੱਚ ਬਾਕੀ ਸੂਬਿਆਂ ਦੇ ਵਾਂਗ ਪੁਰਾਣੀ ਪੈਨਸ਼ਨ ਬਹਾਲੀ ਇੱਕ ਕਮੇਟੀ ਬਣੀ ਹੋਈ ਹੈ ਮੁਲਾਜ਼ਮਾਂ ਦੀ, ਸਾਬਕਾ ਮੁਲਾਜ਼ਮਾਂ ਦੀ, ਜਿਹੜੇ ਕਿ ਥਾਂ ਥਾਂ ਦੇ ਉੱਤੇ ਧਰਨਾ ਪ੍ਰਦਰਸ਼ਨ ਕਰਦੇ ਫਿਰਦੇ ਆ, ਤੇ ਉਹਨਾਂ ਨੇ ਪੰਚਕੂਲਾ ਦੇ ਵਿੱਚ ਇੱਕ ਰੈਲੀ ਰੱਖੀ ਤੇ ਉੱਥੇ ਅਰਵਿੰਦ ਕੇਜਰੀਵਾਲ ਨੂੰ ਮੁੱਖ ਬੁਲਾਰੇ ਦੇ ਤੌਰ ਤੇ ਬੁਲਾਇਆ ਕਿ ਭਾਈ ਤੁਸੀਂ ਇੱਥੇ ਆ ਕੇ ਸੰਬੋਧਨ ਕਰੋ। ਤੇ ਕੇਜਰੀਵਾਲ ਹੋਰਾਂ ਨੇ ਸੰਬੋਧਨ ਕਰਦਿਆਂ ਕਹਿਤਾ ਕਿ ਭਾਈ ਹਰਿਆਣੇ ਦੇ ਲੋਕੋ, ਦਿੱਲੀ ਦੇ ਵਿੱਚ ਜਾ ਕੇ ਪੁੱਛੋ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਹੈ, ਤੇ ਨਾਲ ਦੀ ਨਾਲ ਕਹਿੰਦੇ ਅਸੀਂ ਉੱਥੇ ਤਹੱਈਆ ਕੀਤਾ ਹੋਇਆ ਕਿ ਕੋਈ ਵੀ ਸਹੂਲਤ MLA ਜਾਂ ਮੰਤਰੀ ਨੂੰ ਪਹਿਲਾਂ ਨਹੀਂ ਜੇ ਦੇਣੀ, ਉਹ ਸਹੂਲਤ ਸਭ ਤੋਂ ਪਹਿਲਾਂ ਅਸੀਂ ਦਿਆਂਗੇ ਆਮ ਲੋਕਾਂ ਨੂੰ, ਤੇ ਜਦੋਂ ਆਮ ਲੋਕਾਂ ਨੂੰ ਸਹੂਲਤ ਮਿਲ ਗਈ ਉਹਦੇ ਤੋਂ ਬਾਅਦ ਅਸੀਂ ਸੋਚਾਂਗੇ ਕਿ ਕਿਸੇ MLA ਨੂੰ ਜਾਂ ਹੋਰ ਬੰਦੇ ਨੂੰ ਇਹ ਸਹੂਲਤਾਂ ਦੇਣ ਦੀ ਲੋੜ ਹੈ ਜਾਂ ਨਹੀਂ ਲੋੜ। ਚਲੋ, ਇਹ ਵੀ ਗੱਲ ਹੋ ਗਈ। ਹੁਣ ਅਗਲੀ ਗੱਲ ਉਹਨਾਂ ਨੇ ਕਹਿਤੀ, ਉਹ ਕਹਿੰਦੇ ਦੇਖੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਭਾਰਤ ਦੇ ਵਿੱਚ ਜਿਹੜੇ ਜਿਹੜੇ ਸੂਬਿਆਂ ਦੇ ਵਿੱਚ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਤੁਸੀਂ ਕਿਸੇ ਵੀ ਸੂਬੇ 'ਚ ਜਾ ਕੇ ਵੇਖ ਲਓ ਪੁਰਾਣੀ ਪੈਨਸ਼ਨ ਦੀ ਸਕੀਮ ਨਹੀਂ ਹੈਗੀ। ਤੇ ਜਦੋਂ ਪੁਰਾਣੀ ਪੈਨਸ਼ਨ ਦੀ ਸਕੀਮ ਕਹਿੰਦੇ ਹੈ ਨਹੀਂ, ਤਾਂ ਫਿਰ ਤੁਹਾਨੂੰ ਚਾਹੀਦਾ ਹੈ ਕਿ ਹੁਣ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਓ। ਜੇ ਅਸੀਂ ਦਿੱਲੀ ਦੇ ਵਿੱਚ ਇਹ ਪੁਰਾਣੀ ਪੈਨਸ਼ਨ ਦੀ ਸਕੀਮ ਲਾਗੂ ਕਰ ਸਕਦੇ ਹਾਂ ਤਾਂ ਫਿਰ ਹਰਿਆਣੇ 'ਚ ਵੀ ਕਰ ਦਾਂਗੇ। ਇਸ ਮੌਕੇ ਤੇ ਉਹ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲੀ ਕਮੇਟੀ ਹੈ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਹਮਾਇਤ ਦਾ ਐਲਾਨ ਕਰ ਦਿੱਤਾ। ਹੁਣ ਇਹਦੇ ਨਾਲ ਹੋਣਾ ਕੀ ਹੈ? ਦੇਖੋ, ਇੱਕ ਤਾਂ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਜਿਹੜਾ ਹੈਗਾ ਤਾਂ ਹਰਿਆਣੇ 'ਚ ਥੋੜਾ ਹੀ ਹੈ, ਕੋਈ ਫੈਸਲਾ ਕੁਨ ਭੂਮਿਕਾ ਨਿਭਾਉਣ ਜੋਗੀ ਹਾਲ ਦੀ ਘੜੀ ਆਮ ਆਦਮੀ ਪਾਰਟੀ ਨਹੀਂ ਲੱਗਦੀ, ਪਰ ਫਿਰ ਵੀ ਉਹਨੂੰ ਕੁਝ ਫਰਕ ਪਏਗਾ, ਵੋਟਾਂ ਦੇ ਵਿੱਚ ਕੁਝ ਵਾਧਾ ਹੋਣ ਦੇ ਆਸਾਰ ਨੇ। ਤੇ ਦੂਸਰਾ, ਸਮੁੱਚੇ ਪ੍ਰਚਾਰ ਦੀ ਜਿਹੜੀ ਹੈ ਉਹ ਦਿਸ਼ਾ ਬਦਲ ਸਕਦੀ ਹੈ। ਦਿਸ਼ਾ ਕਿਵੇਂ ਬਦਲ ਸਕਦੀ ਹੈ? ਕਿਉਂਕਿ ਕਾਂਗਰਸ, ਭਾਜਪਾ, ਚੁਟਾਲਿਆਂ ਦੀਆਂ ਦੋ ਪਾਰਟੀਆਂ, ਇਹਨਾਂ ਸਾਰੀਆਂ ਧਿਰਾਂ ਨੇ ਜਿਹੜਾ ਇਹ ਗੱਲ ਹੁਣ ਅਜੇ ਤੱਕ ਕੀਤੀ ਨਹੀਂ ਸੀ, ਕੋਈ ਮੂੰਹ ਚ ਬੋਲਦਾ ਹੀ ਨਹੀਂ ਸੀ, ਜੀਭ ਦੰਦਾਂ ਥੱਲੇ ਇਹਨਾਂ ਨੇ ਲਈ ਹੋਈ ਸੀ, ਗੱਲ ਹੀ ਨਹੀਂ ਸੀ ਕਰਦੇ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਉਣੀ ਵੀ ਕੋਈ ਮੁੱਦਾ। ਪਰ ਹੁਣ ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਨੇ ਇਸ ਮੁੱਦੇ ਦੇ ਉੱਤੇ ਚਰਚਾ ਕਰ ਦਿੱਤੀ ਤੇ ਵਾਅਦਾ ਕਰ ਦਿੱਤਾ ਕਿ ਜੇ ਭਾਈ ਹਰਿਆਣੇ ਦੇ ਲੋਕੋ ਵੋਟਾਂ ਸਾਨੂੰ ਪਾ ਕੇ ਸਰਕਾਰ ਬਣਾ ਦਿਓ ਤਾਂ ਅਸੀਂ ਆਉਂਦੇ ਹੀ ਲਾਗੂ ਕਰ ਦਿਆਂਗੇ। ਇਹਦੇ ਨਾਲ ਬਾਕੀ ਪਾਰਟੀਆਂ ਨੂੰ ਵੀ ਆਪਣੇ ਪੱਤੇ ਜਿਹੜੇ ਹੈ ਉਹ ਪੁਰਾਣੀ ਪੈਨਸ਼ਨ ਸਕੀਮ ਦੇ ਪ੍ਰਤੀ ਖੋਲ੍ਹਣੇ ਪੈਣਗੇ। ਇਹ ਵੀ ਗੱਲ ਪੱਕੀ ਹੈ ਕਿ ਇਹ ਐਲਾਨ ਕਰਕੇ ਕੇਜਰੀਵਾਲ ਸਾਹਿਬ ਨੇ ਇਕੱਲਾ ਹਰਿਆਣੇ ਦੇ ਵਿੱਚ ਹੀ ਨਹੀਂ, ਬਾਕੀ ਸੂਬਿਆਂ ਦੇ ਵੀ ਜਿਹੜੇ ਮੌਜੂਦਾ ਤੇ ਸਾਬਕਾ ਕਰਮਚਾਰੀ ਨੇ ਉਹਨਾਂ ਦਾ ਧਿਆਨ ਆਪਣੇ ਵੱਲ ਖਿੱਚਣ 'ਚ ਸਫਲਤਾ ਹਾਸਲ ਕੀਤੀ ਹੈ। ਜੀ, ਇੱਕ ਵਟਸਐਪ ਪ੍ਰਕਾਸ਼ ਸਿੰਘ ਬਾਦਲ ਆਮ ਤੌਰ 'ਤੇ ਆਪਣੇ ਭਾਸ਼ਣਾਂ ਦੇ ਵਿੱਚ ਕਹਿੰਦੇ ਹੁੰਦੇ ਸੀਗੇ ਕਿ ਮੈਂ ਬੜੇ ਸਾਲ ਜੇਲ੍ਹਾਂ ਕੱਟੀਆਂ ਨੇ, ਹੌਲੀ ਹੌਲੀ ਇਹ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਕਿੱਥੇ, ਕਦੋਂ, ਕਿਉਂ ਕੱਟੀਆਂ। ਇਹ ਗੱਲਬਾਤ ਵਧਦੀ ਵਧਦੀ ਅੱਗੇ ਨੂੰ ਹੁਣ ਅਖਬਾਰਾਂ ਦੀ ਸੁਰਖੀਆਂ ਤੱਕ ਆ ਗਈ। ਕੀ ਕਹਿੰਦੇ ਨੇ ਅੰਕੜੇ ਬਾਦਲ ਸਾਹਿਬ ਦੀ ਜੇਲ੍ਹ ਯਾਤਰਾ ਬਾਰੇ? ਇੱਕ ਹੋਰ ਕਮਲ ਸਿੰਘ ਜੀ, ਅੰਕੜੇ ਤਾਂ ਜੇਲ੍ਹ ਬਹੁਤ ਘੱਟ ਕਹਿੰਦੇ ਆ, ਕਿਉਂਕਿ ਅਕਾਲੀ ਦਲ ਦੇ ਲੀਡਰ ਭਾਵੇਂ ਵੱਡੇ ਬਾਦਲ ਸਾਹਿਬ ਆਪ ਹੋਣ ਤੇ ਭਾਵੇਂ ਕੁਝ ਹੋਰ ਲੀਡਰ ਹੋਣ, ਜੀ ਉਹ ਹਮੇਸ਼ਾ ਇਹੀ ਗੱਲ ਕਰਦੇ ਹੁੰਦੇ ਆ ਕਿ ਅਕਾਲੀਆਂ ਨੇ ਕੁਰਬਾਨੀਆਂ ਬਹੁਤ ਦਿੱਤੀਆਂ, ਵੱਡੇ ਬਾਦਲ ਸਾਹਿਬ ਨੇ ਆਪਣੀ ਉਮਰ ਦੇ 17-18 ਸਾਲ ਜਿਹੜੇ ਆ ਉਹ ਪੰਜਾਬ ਸੂਬੇ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ, ਤਾਂ ਵਿੱਚ ਵਿਚਾਲੇ ਕਹਿ ਦਿੰਦੇ ਹੁੰਦੇ ਸਿੱਖਾਂ ਦੇ ਲਈ ਜੇਲ੍ਹ ਦੇ ਵਿੱਚ ਹੀ ਲੰਘਾਤੇ।
जी वैसे 15 तो 18 साल तो बहुत ज्यादा होंगे है। हुण पिछले दिनों चर्चा चल पी कांग्रेस पार्टी के कई लीडर ने होर बादल विरोधी कई दलों ने कहता कि बड़े बादल ने इन्नी जेल नहीं कटी, एवें अकाली झूठ मारते हैं, जेल इन्होंने थोड़ी कटी है। पंजाब के मौजूदा जिहड़े जेल मंत्री ने सुखजिंदर सिंह रंधावा, उन्होंने तो पिछले समय इदां दा भी ऐलान कर दिता सी कि मैं सरकारी तौर के उत्ते पता करा के बकायदा पंजाब की विधानसभा दसूंगा कि बड़े बादल प्रकाश सिंह बादल होर ने जेल किन्नी कटी है, पर कहिंदे जिन्नी ये कही जांदे ने उन्नी जेल इन्होंने बिल्कुल नहीं कटी जी। देखो हुण तक 5 वारी मुख्यमंत्री बने ने ते 5 वारी मुख्यमंत्री बन के इन्होंने 19 साल पंजाब दे उत्ते राज कीता बड़े बादल होरां ने। 1970 च मुख्यमंत्री बने 1 साल रहे, 1977 च बने 3 साल रहे, 1997 2007 ते 2012 दे विच 3 वारी मुख्यमंत्री बने, ते 5-5 साल का कार्यकाल जिहड़ा वो बादल साहब ने पूरा किया, कुल मिला के 19 साल बनते हैं। हुण पंजाब दे जेल विभाग तो राइट टू इनफॉर्मेशन एक्ट के तहत जिहड़ी जानकारी लिखती रूप दे विच मिली है चिट्ठी नंबर 15581 दे राहीं, उहदे तो पता लगता कि पंजाब दीआं जेलां दे विच वड्डे बादल साहब ने सिर्फ 110 दिन ही जेल कट्टी है जी, 6 महीने भी नहीं वरते। पर यह अंकड़ा दुरुस्त नहीं, इस अंकड़े दे विच अजे होर अंकड़ा शामिल होना, क्योंकि पंजाब सूबे तो बाहरले सूबिआं दीआं जेलां दे विच भी हो सकता कि एमरजेंसी ते होरां समिआं दे विच वड्डे बादल साहब नूं रखिआ गिआ होवे, पर 15 जां 18 साल ਤਾਂ ਫਿਰ ਵੀ ਕਿਸੇ ਤਰੀਕੇ ਜਿਹੜੇ ਉਹ ਬਣਨੇ ਨਹੀਂ ਜੋ ਲੱਗਦਾ। ਪਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਵੱਡੇ ਬਾਦਲ ਨੇ ਕਦੋਂ ਕਦੋਂ ਕੈਦ ਕੱਟੀ ਹੈ, ਉਹਦੇ ਵਿੱਚੋਂ 10 ਜੁਲਾਈ 1975 ਤੋਂ 11 ਜੁਲਾਈ 1975 ਤੱਕ 1 ਦਿਨ ਇਹ ਕੇਂਦਰੀ ਜੇਲ੍ਹ ਫਿਰੋਜ਼ਪੁਰ ਦੇ ਵਿੱਚ ਰਹੇ, ਲੁਧਿਆਣੇ ਦੀ ਜੇਲ੍ਹ 'ਚ 5 ਅਗਸਤ 1982 ਤੋਂ 16 ਅਕਤੂਬਰ 1982 ਤੱਕ 73 ਦਿਨ ਰਹੇ, ਫਿਰ ਲੁਧਿਆਣੇ ਦੀ ਜੇਲ੍ਹ 'ਚ 28 ਅਗਸਤ 1992 ਤੋਂ 1 ਸਤੰਬਰ 1992 ਤੱਕ 5 ਦਿਨ ਰਹੇ, ਉਹਦੇ ਤੋਂ ਬਾਅਦ ਲੁਧਿਆਣੇ ਦੀ ਜੇਲ੍ਹ ਦੇ ਵਿੱਚ 5 ਜਨਵਰੀ ਤੋਂ 13 ਜਨਵਰੀ 1993 9 ਦਿਨ ਕੱਟੇ। ਕੇਂਦਰੀ ਜੇਲ੍ਹ ਫਰੀਦਕੋਟ ਦੇ ਵਿੱਚ ਵੱਡੇ ਬਾਦਲ ਹੋਰਾਂ ਦੀ ਕੈਦ ਦਾ ਸਮਾਂ 21 ਅਕਤੂਬਰ 1993 ਤੋਂ 25 ਅਕਤੂਬਰ 1993 ਤੱਕ 5 ਦਿਨ ਦਾ ਰਿਹਾ। ਸਬ ਜੇਲ੍ਹ ਪਠਾਨਕੋਟ ਦੇ ਵਿੱਚ 26 ਅਕਤੂਬਰ 1993 ਤੋਂ 1 ਨਵੰਬਰ 1993 ਤੱਕ 7 ਦਿਨ ਦਾ ਸਮਾਂ ਜਿਹੜਾ ਵੱਡੇ ਬਾਦਲ ਹੋਰਾਂ ਨੇ ਬਤੀਤ ਕੀਤਾ, ਤੇ ਆਖਰੀ ਵਾਰ ਪੰਜਾਬ ਦੀ ਜੇਲ੍ਹ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰੀ ਉਦੋਂ ਗਏ ਜਦੋਂ ਪਹਿਲੀ ਵਾਰੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ ਨੇ। 1 ਦਸੰਬਰ 2003 ਤੋਂ 10 ਦਸੰਬਰ 2003 ਤੱਕ 10 ਦਿਨ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਇਸ ਕੇਂਦਰੀ ਜੇਲ੍ਹ ਪਟਿਆਲੇ ਦੇ ਵਿੱਚ ਕੱਟੇ ਨੇ। ਸੋ ਕੁੱਲ ਮਿਲਾ ਕੇ ਇਹ 7 ਵਾਰੀਆਂ ਦੇ ਵਿੱਚ 110 ਦਿਨ ਦੀ ਜੇਲ੍ਹ ਬਣਦੀ ਹੈ। ਹੁਣ 7 ਵਾਰੀਆਂ ਦੇ ਵਿੱਚ 110 ਦਿਨ ਦੀ ਜੇਲ੍ਹ ਹੈ ਤੇ 18 ਸਾਲ ਦੀ ਜੇਲ੍ਹ ਹੈ। ਅਜੇ ਅੰਕੜੇ ਬਾਕੀ ਸੂਬਿਆਂ ਦੀਆਂ ਜੇਲ੍ਹਾਂ ਦੇ ਵਿੱਚੋਂ ਆਉਣ ਵਾਲੇ ਬਾਕੀ ਨੇ, ਤੇ ਜਦੋਂ ਸਾਰੇ ਕੁੱਲ ਮਿਲਾ ਕੇ ਅੰਕੜੇ ਸਾਡੇ ਸਾਹਮਣੇ ਆ ਗਏ ਤੇ ਆਪਾਂ ਇੱਕ ਵਾਰ ਫਿਰ ਸਪਸ਼ਟ ਕਰਾਂਗੇ ਕਿ ਕੁੱਲ ਮਿਲਾ ਕੇ 5 ਵਾਰ ਮੁੱਖ ਮੰਤਰੀ ਰਹਿ ਚੁੱਕੇ ਪ੍ਰਕਾਸ਼ ਸਿੰਘ ਬਾਦਲ ਦੀ ਅਸਲ ਦੇ ਵਿੱਚ ਜੇਲ੍ਹ ਕਿੰਨੀ ਕੱਟੀ ਹੈ, ਤੇ ਜਿਹੜੇ ਪਹਿਲੇ ਦਾਅਵੇ ਨੇ ਤਾਂ ਜ਼ਮੀਨੀ ਹਕੀਕਤਾਂ ਦੇ ਵਿੱਚ ਅੰਤਰ ਕਿੰਨਾ ਕੁ ਹੈ ਜੀ। ਤੇ ਅਗਲੀ ਗੱਲ ਵਟਸਐਪ ਆਪਾਂ ਕਰੀਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਰਾਜਸਥਾਨ ਦਾ ਫੇਰਾ ਉਹ ਕਾਫੀ ਸੁਰਖੀਆਂ 'ਚ ਆ, ਕੀ ਰਿਪੋਰਟ ਹੈ? ਦੇਖੋ ਇਹ ਬੜੀ ਅਜੀਬੋ ਗਰੀਬ ਜੀ ਜਿਹੜੀ ਉਹ ਸਥਿਤੀ ਹੋ ਗਈ ਹੈ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਹੁਣ ਬਹੁਤ ਕਾਹਲੇ ਨੇ ਕਿ ਜਿੰਨੀ ਛੇਤੀ ਹੋ ਸਕਦਾ ਉਨੀ ਛੇਤੀ ਲੋਕ ਸਭਾ ਚੋਣਾਂ ਦੀ ਤਿਆਰੀ ਕਰ ਲਈਏ। ਵੱਖ ਵੱਖ ਸੂਬਿਆਂ 'ਚ ਜਾ ਰਹੇ ਨੇ, ਪੰਜਾਬ ਵੀ ਆਏ ਸੀ ਆਪਾਂ ਸਾਰਿਆਂ ਨੂੰ ਪਤਾ, ਉਹਦੇ ਤੋਂ ਬਾਅਦ ਉੜੀਸਾ ਗਏ, ਵਿੱਚ ਵਿਚਾਲੇ ਰਾਜਸਥਾਨ ਸਮੇਤ ਉਹਨਾਂ ਸੂਬਿਆਂ ਦਾ ਦੌਰਾ ਕਰਨ ਦੇ ਲਈ ਵੀ ਜਿਹੜੇ ਕਾਹਲੇ ਨੇ, ਜਿਨ੍ਹਾਂ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੰਘੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਹੁਤਾ ਵੱਡਾ ਸਮਰਥਨ ਜਿਹੜਾ ਉਹ ਨਹੀਂ ਮਿਲ ਸਕਿਆ। ਅਸਲ 'ਚ ਭਾਰਤੀ ਜਨਤਾ ਪਾਰਟੀ ਇਹ ਚਾਹੁੰਦੀ ਹੈ ਕਿ ਜਿਨ੍ਹਾਂ ਸੂਬਿਆਂ ਦੇ ਵਿੱਚੋਂ ਉਹਨਾਂ ਨੂੰ ਪਿਛਲੀ ਵਾਰੀ ਵਧੀਆ ਬਹੁਮਤ ਜਿਹੜਾ ਮਿਲਿਆ ਸੀ, ਐਤਕੀ ਅਸੀਂ ਉਹਨਾਂ ਸੂਬਿਆਂ ਦੇ ਵਿੱਚੋਂ ਚੰਗੇ ਤਰੀਕੇ ਦੀਆਂ ਵੋਟਾਂ ਪ੍ਰਾਪਤ ਕਰਕੇ ਜੇ ਪਿਛਲੀ ਵਾਰ ਜਿੰਨਾ ਸਮਰਥਨ ਜਿਹੜਾ ਉਹ ਨਾ ਵੀ ਪ੍ਰਾਪਤ ਕਰ ਸਕੀਏ ਤਾਂ ਉਹਦੇ ਤੇ ਨੇੜੇ ਤੇੜੇ ਰਹੀਏ। ਦੇਖੋ ਰਾਜਸਥਾਨ, ਮੱਧ ਪ੍ਰਦੇਸ਼, ਇਹਦੇ ਨਾਲ ਨਾਲ ਗੁਜਰਾਤ ਤੇ ਯੂਪੀ, ਇਹ 4 ਕੁ ਸੂਬੇ ਐਸੇ ਸੀ ਹਰਕਮਲ ਸਿੰਘ ਜੀ, ਜਿਹਨਾਂ ਸੂਬਿਆਂ ਦੇ ਵਿੱਚੋਂ 1-1, 2-2 ਸੀਟਾਂ ਨੂੰ ਛੱਡ ਕੇ ਤਕਰੀਬਨ ਸਾਰੀਆਂ ਹੀ ਸੀਟਾਂ ਜਿਹੜੀਆਂ ਨੇ ਉਹ ਭਾਰਤੀ ਜਨਤਾ ਪਾਰਟੀ ਨੂੰ ਜਿੱਤਣ ਦਾ ਮੌਕਾ ਜਿਹੜਾ ਉਹ ਮਿਲ ਗਿਆ ਸੀ ਜੀ। ਤੇ ਐਤਕੀ ਇੱਥੋਂ ਘਾਟਾ ਪੈਣ ਦੇ ਆਸਾਰ ਨੇ, ਤੇ ਜਦੋਂ ਘਾਟਾ ਪੈਣ ਦੇ ਆਸਾਰ ਤਾਂ ਫਿਰ ਮੋਦੀ ਸਾਹਿਬ ਨੇ ਯਤਨ ਸ਼ੁਰੂ ਕਰ ਦਿੱਤੇ। ਇਹ ਜਿਹੜਾ ਇੱਕ ਸਵਰਨ ਜਾਤੀਆਂ ਦੇ ਲਈ 10% ਰਾਖਵਾਂ ਕਰਨ ਦਾ ਮੁੱਦਾ ਨਾ, ਇਹ ਵੀ ਕਿਤੇ ਨਾ ਕਿਤੇ ਇਧਰਲੇ ਪਾਸੇ ਦੇ ਨਾਲ ਹੀ ਜੁੜਦਾ, ਕਿਉਂਕਿ ਰਾਜਸਥਾਨ ਦੀਆਂ 25 ਦੇ ਵਿੱਚੋਂ 14 ਲੋਕ ਸਭਾ ਸੀਟਾਂ ਦੇ ਉੱਤੇ ਇਸ ਵਰਗ ਵਿਸ਼ੇਸ਼ ਦੇ ਵੋਟਰਾਂ ਨੇ ਸਭ ਤੋਂ ਵੱਡਾ ਪ੍ਰਭਾਵ ਪਾਉਣਾ ਹੈ।
ਜਿੱਤ ਹਾਰ ਦੀ ਭੂਮਿਕਾ ਦੇ ਵਿੱਚ ਉਹ ਨੇ, ਇਸ ਕਰਕੇ ਉਹ ਹੁਣ ਬੀਤੇ ਕੱਲ ਲੋਕ ਸਭਾ ਦੇ ਵਿੱਚੋਂ ਪਾਸ ਹੋ ਗਿਆ, ਅੱਜ ਰਾਜ ਸਭਾ ਦੇ ਵਿੱਚ ਉਸ ਮੁੱਦੇ ਨੂੰ ਹੁਣ ਪੇਸ਼ ਕੀਤਾ ਗਿਆ। ਪਤਾ ਲੱਗ ਜਾਊਗਾ ਕਿ ਥੋੜੇ ਮਿੰਟਾਂ ਤੱਕ ਰਾਜ ਸਭਾ ਦੇ ਵਿੱਚੋਂ ਪਾਸ ਹੁੰਦਾ ਕਿ ਨਹੀਂ ਹੁੰਦਾ, ਕਿਉਂਕਿ ਇੱਥੇ ਭਾਰਤੀ ਜਨਤਾ ਪਾਰਟੀ ਦੇ ਕੋਲ ਉਹਨੇ ਲੋਕ ਸਭਾ ਦੇ ਮੈਂਬਰ ਨਹੀਂ, ਜਿੰਨੇ ਲੋਕ ਸਭਾ ਦੇ ਮੈਂਬਰ ਜਿਹੜੇ ਹੈ ਉਹ ਇੱਥੋਂ ਮਤਾ ਪਾਸ ਕਰਾਉਣ ਦੇ ਲਈ ਚਾਹੀਦੇ ਹੈ। ਪਰ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਜਾਂਦੀ ਹੈ ਕਿ ਅਜੇ ਤੱਕ ਇੱਕ ਦੋ ਛੋਟੀਆਂ ਪਾਰਟੀਆਂ ਨੂੰ ਛੱਡ ਕੇ ਕਿਸੇ ਵੀ ਹੋਰ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਦੁਆਰਾ ਆਰਥਿਕ ਆਧਾਰ ਦੇ ਉੱਤੇ ਸਵਰਨ ਜਾਤੀਆਂ ਨੂੰ 10% ਰਾਖਵਾਂਕਰਨ ਦੇਣ ਦੇ ਫੈਸਲੇ ਦਾ ਵਿਰੋਧ ਜਿਹੜਾ ਉਹ ਨਹੀਂ ਕੀਤਾ ਗਿਆ। ਇਸ ਕਰਕੇ ਪਾਸ ਲੱਗਦਾ ਹੈ ਕਿ ਥੋੜੇ ਬਹੁਤ ਧੱਕੇ ਧੁੱਕੇ ਲਾਉਣ ਦੇ ਨਾਲ ਇਹਨੇ ਹੋ ਜਾਣਾ। ਉਹਦੇ ਤੋਂ ਬਾਅਦ ਜ਼ਮੀਨੀ ਪੱਧਰ ਦੇ ਉੱਤੇ ਲਾਗੂ ਹੋ ਸਕੇਗਾ ਕਿ ਨਹੀਂ, ਕੋਈ ਅਦਾਲਤੀ ਅੜਿੱਕਾ ਤਾਂ ਨਹੀਂ ਇਹਦੇ ਵਿੱਚ ਪਏਗਾ, ਉਹ ਬਾਅਦ ਦੀਆਂ ਗੱਲਾਂ। ਪਰ ਭਾਰਤੀ ਜਨਤਾ ਪਾਰਟੀ ਨੇ ਰਾਜਸਥਾਨ ਸਮੇਤ ਕੁਝ ਹੋਰ ਮੱਧ ਸੂਬੇ ਨੇ ਜਿੱਥੋਂ ਭਾਰਤੀ ਜਨਤਾ ਪਾਰਟੀ ਨੂੰ ਪਿਛਲੀ ਵਾਰੀ ਵਧੀਆ ਤਰੀਕੇ ਦੇ ਨਾਲ ਜਿੱਤ ਤੇ ਬਹੁਮਤ ਪ੍ਰਾਪਤ ਹੋਇਆ ਸੀ, ਉਹਨਾਂ ਸੂਬਿਆਂ ਦੇ ਲਈ ਆਪਣੀ ਸਥਿਤੀ ਨੂੰ ਮਜ਼ਬੂਤ ਕਰਨ ਦਾ ਜਿਹੜਾ ਉਹ ਯਤਨ ਕੀਤਾ ਗਿਆ। ਹਾਲਾਂਕਿ ਇਹ ਜਦੋਂ ਰਾਖਵਾਂਕਰਨ ਬਿੱਲ ਬੀਤੇ ਕੱਲ ਲੋਕ ਸਭਾ ਦੇ ਵਿੱਚ ਬਹਿਸ ਦੇ ਲਈ ਪੇਸ਼ ਕੀਤਾ ਗਿਆ ਸੀ ਤਾਂ ਬਹੁਤੀਆਂ ਵਿਰੋਧੀ ਪਾਰਟੀਆਂ ਨੇ ਕਿਹਾ ਕਿ ਅਸੀਂ ਵੋਟਾਂ ਪਾ ਦੇਣੀਆਂ, ਪਰ ਭਾਰਤੀ ਜਨਤਾ ਪਾਰਟੀ ਨੇ ਇਹ ਕੋਈ ਸਵਰਨ ਜਾਤੀਆਂ ਦੇ ਵਿੱਤੀ ਤੌਰ ਤੇ ਪਛੜੇ ਹੋਏ ਲੋਕਾਂ ਦੇ ਭਲੇ ਲਈ ਬਿੱਲ ਨਹੀਂ ਲਿਆਂਦਾ, ਇਹਨਾਂ ਨੇ ਸਿਆਸੀ ਆਧਾਰ ਦੇ ਉੱਤੇ ਲਿਆਂਦਾ, ਕਿਉਂਕਿ ਜੇ ਭਲੇ ਦੇ ਲਈ ਲਿਆਉਣਾ ਹੁੰਦਾ ਤਾਂ 2014-15 ਜਾਂ 16 ਚ ਲਿਆਉਂਦੇ, 2019 ਚ ਲੋਕ ਸਭਾ ਦੀਆਂ ਚੋਣਾਂ ਦੇ ਨੇੜੇ ਕਿਉਂ ਲਿਆਂਦਾ। ਸਵਾਲਾਂ ਦੇ ਜਵਾਬ ਵੀ ਬਹੁਤ ਸਾਰੇ ਭਾਲੇ, ਪਰ ਪ੍ਰਧਾਨ ਮੰਤਰੀ ਸਾਹਿਬ ਦੀਆਂ ਵੱਖ ਵੱਖ ਸੂਬਿਆਂ ਦੀਆਂ ਫੇਰੀਆਂ ਤੇ ਰਾਖਵਾਂਕਰਨ ਦੇ ਮੁੱਦੇ ਤੇ ਲਿਆ ਗਿਆ ਵੱਡਾ ਫੈਸਲਾ ਲੋਕ ਸਭਾ ਦੀ ਚੋਣ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵ ਛੱਡ ਸਕਦਾ ਹੈ। ਜੀ, ਇੱਕ ਵਟਸਐਪ ਭਾਰਤੀ ਜਨਤਾ ਪਾਰਟੀ ਨੂੰ ਅਸਾਮ ਦੇ ਵਿੱਚ ਵੀ ਝਟਕਾ ਲੱਗਣ ਦੀ ਖਬਰ ਹੈ, ਕਿਹੜੇ ਰੂਪ ਚ? ਹਰਕਮਲ ਸਿੰਘ ਜੀ, ਇੱਕ ਬਿੱਲ ਪਿਛਲੇ ਦਿਨਾਂ ਦੇ ਵਿੱਚ ਉਹ ਪੇਸ਼ ਕੀਤਾ ਗਿਆ ਸੀ, ਅਸਲ ਦੇ ਵਿੱਚ ਉਹ ਸੋਧ ਬਿੱਲ ਸੀ, ਨਾਗਰਿਕਤਾ ਸੋਧ ਬਿੱਲ। ਜੀ ਉਹ ਬਿੱਲ ਪਾਸ ਹੋ ਜਾਂਦਾ ਸੀ ਤਾਂ ਅਫਗਾਨਿਸਤਾਨ, ਪਾਕਿਸਤਾਨ ਤੇ ਨਾਲ ਦੀ ਨਾਲ ਬੰਗਲਾਦੇਸ਼ ਤੋਂ ਜਿਹੜੇ ਸਿੱਖ, ਇਹਦੇ ਨਾਲ ਨਾਲ ਹਿੰਦੂ, ਬੋਧੀ, ਜੈਨੀ, ਪਾਰਸੀ, ਇਹਨਾਂ 6 ਭਾਈਚਾਰਿਆਂ ਦੇ ਲੋਕ ਜਿਹੜੇ ਇਹਨਾਂ ਤਿੰਨਾਂ ਮੁਲਕਾਂ ਦੇ ਵਿੱਚੋਂ ਆ ਕੇ ਭਾਰਤ 'ਚ ਰਹੇ ਨੇ, ਉਹਨਾਂ ਨੂੰ ਨਾਗਰਿਕਤਾ ਮਿਲਣ ਦਾ ਰਾਹ ਪੱਧਰਾ ਹੋਣਾ ਸੀ। ਜੀ, ਅਸਾਮ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਥਾਨਕ ਜਥੇਬੰਦੀਆਂ ਨੇ ਜਾਂ ਖੇਤਰੀ ਸਿਆਸੀ ਪਾਰਟੀਆਂ ਨੇ, ਉਹਨਾਂ ਨੇ ਵਿਰੋਧ ਕਰ ਦਿੱਤਾ ਸੀ ਕਿ ਭਾਈ ਇਹ ਸੋਧ ਬਿੱਲ ਜਿਹੜਾ ਪਾਸ ਨਾ ਕਰਿਓ, ਜੇ ਪਾਸ ਕੀਤਾ ਤਾਂ ਹਿੰਦੂ ਭਾਈਚਾਰਾ 5 ਸਾਲਾਂ ਦੇ ਵਿੱਚ ਅਸਾਮ 'ਚ ਘੱਟ ਗਿਣਤੀ 'ਚ ਆਜੂ। ਉਹਨਾਂ ਦਾ ਤੌਖਲਾ ਸੀ, ਕਿੰਨਾ ਕੁ ਠੀਕ ਹੈ ਕਿੰਨਾ ਕੁ ਗਲਤ ਤਾਂ ਪਤਾ ਨਹੀਂ, ਪਰ ਇਧਰਲੇ ਪਾਸਿਓਂ ਬਿੱਲ ਪਾਸ ਕਰਨ ਦੀ ਚਰਚਾ ਹੋਈ ਤੇ ਦੂਸਰੇ ਪਾਸੇ ਬਿੱਲ ਜਿਹੜਾ ਉਹਨੂੰ ਇਸ ਤਰੀਕੇ ਦੇ ਨਾਲ ਜਿਹੜਾ ਅੱਗੇ ਲਿਜਾਣ ਦੇ ਕਰਕੇ ਅਸਾਮ ਗਣ ਪ੍ਰੀਸ਼ਦ ਨੇ ਭਾਰਤੀ ਜਨਤਾ ਪਾਰਟੀ ਤੋਂ ਆਪਣੀ ਹਮਾਇਤ ਵਾਪਸ ਲੈਣ ਦਾ ਐਲਾਨ ਕਰ ਦਿੱਤਾ। ਹੁਣ ਉੱਤਰ ਪੂਰਬ ਭਾਰਤੀ ਜਨਤਾ ਪਾਰਟੀ ਲਈ ਇੰਪੋਰਟੈਂਟ ਹੈ, ਮੱਧ ਭਾਰਤ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਸੀ ਕਿ ਜਿੰਨੀਆਂ ਕੁ ਸੀਟਾਂ ਸਾਡੀਆਂ ਘਟਣੀਆਂ ਉਹ ਅਸੀਂ ਉੱਤਰ ਪੂਰਬੀ ਸੂਬਿਆਂ ਦੇ ਵਿੱਚੋਂ ਪੂਰੀਆਂ ਕਰ ਲੈਣੀਆਂ, ਪਰ ਇਸ ਮਸਲੇ ਦੇ ਉੱਤੇ ਅਸਾਮ ਗਣ ਪ੍ਰੀਸ਼ਦ ਨੇ ਕਹਿ ਤਾ ਕਿ ਭਾਰਤੀ ਜਨਤਾ ਪਾਰਟੀ ਤੋਂ ਸਾਡਾ ਸਮਰਥਨ ਵਾਪਸ, ਕੋਈ ਲੈਣਾ ਦੇਣਾ ਨਹੀਂ, ਅਸੀਂ ਅੱਡ ਹੋ ਕੇ ਚੋਣਾਂ ਜਿਹੜੀਆਂ ਉਹ ਲੜਨੀਆਂ, ਤੇ ਜਦੋਂ ਅੱਡ ਹੋ ਕੇ ਚੋਣਾਂ ਲੜਨੀਆਂ ਇਹ ਭਾਰਤੀ ਜਨਤਾ ਪਾਰਟੀ ਲਈ ਝਟਕਾ। ਦੇਖੋ ਇਹ ਕੋਈ ਪਹਿਲਾ ਝਟਕਾ ਨਹੀਂ, ਆਪਾਂ ਬਾਰ ਬਾਰ ਰੇਡੀਓ ਕੌਮੀ ਆਵਾਜ਼ ਦੇ ਸਰੋਤਿਆਂ ਦੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਸਭ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਪੀਪਲਸ ਡੈਮੋਕਰੇਟਿਕ ਪਾਰਟੀ ਜਿਹੜੀ ਹੈ ਮਹਿਬੂਬਾ ਮੁਫਤੀ ਦੀ, ਉਹਦੇ ਗੱਠਜੋੜ ਟੁੱਟਣ ਦੇ ਨਾਲ ਝਟਕਾ ਲੱਗਿਆ। ਫਿਰ ਤੇਲਗੂ ਦੇਸਮ ਪਾਰਟੀ ਦੇ ਪ੍ਰਧਾਨ ਤੇ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ ਨੇ ਆਪਣੀ ਹਮਾਇਤ ਜਿਹੜੀ ਵਾਪਸ ਲੈ ਲਈ। ਉਹਦੇ ਤੋਂ ਪਹਿਲਾਂ ਜੀਤਨ ਰਾਮ ਮਾਂਝੀ ਜਿਹੜੇ ਕਿ ਬਿਹਾਰ ਦੇ ਮੁੱਖ ਮੰਤਰੀ ਰਹਿ ਚੁੱਕੇ ਹੈ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਨਾਤਾ ਤੋੜਿਆ ਸੀ, ਝਟਕਾ ਉਦੋਂ ਵੀ ਲੱਗਾ। ਉਹਦੇ ਤੋਂ ਬਾਅਦ ਫਿਰ ਉਪਿੰਦਰ ਕੁਸ਼ਵਾਹਾ ਰਾਸ਼ਟਰੀ ਲੋਕ ਸਮਤਾ ਪਾਰਟੀ ਦੇ ਪ੍ਰਧਾਨ ਸੀ, ਕੇਂਦਰ ਦੇ ਵਿੱਚ ਮਿਨਿਸਟਰ ਸੀ, ਉਹ ਵੀ ਬਿਹਾਰ ਸੂਬੇ ਦੇ ਵਿੱਚ ਸਿਆਸਤ ਕਰਦੇ ਆ, ਉਹਨਾਂ ਨੇ ਆਪਣੀ ਹਮਾਇਤ ਵਾਪਸ ਲਈ। ਇਹਦੇ ਤੋਂ ਬਾਅਦ ਇੱਕ ਬਹੁਤ ਛੋਟੀ ਜਿਹੀ ਪਾਰਟੀ ਆ ਯੂਪੀ 'ਚ, ਉਹਨੂੰ ਆਪਣਾ ਦਲ ਕਹਿੰਦੇ ਆ, ਉਹਨਾਂ ਦੇ ਵੀ ਸਮਰਥਨ ਦੀ ਭਾਰਤੀ ਜਨਤਾ ਪਾਰਟੀ ਲੋੜ ਸੀ, ਉਹਨਾਂ ਕੀਤਾ ਸੀ। ਉਹ ਵੀ ਕਹਿੰਦੇ ਆ ਕਿ ਭਾਈ ਸਾਡੇ ਲਈ ਹੁਣ ਬੀਜੇਪੀ ਨਾਲ ਚੱਲਣਾ ਔਖਾ। ਸ਼ਿਵ ਸੈਨਾ ਵਾਲੇ ਵੀ ਕਹਿੰਦੇ ਆ, ਰਾਮ ਵਿਲਾਸ ਪਾਸਵਾਨ ਵੀ ਅੱਖਾਂ ਵਿਖਾ ਚੁੱਕੇ ਸੀ। ਐਨ ਇਹਨਾਂ ਸਾਰੀਆਂ ਦੁਸ਼ਵਾਰੀਆਂ ਦੇ ਵਿੱਚ ਹੁਣ ਅਸਾਮ ਗਣ ਪ੍ਰੀਸ਼ਦ ਦਾ ਅਸਾਮ ਸੂਬੇ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਖਤਮ ਕਰਨ ਦਾ ਐਲਾਨ ਕਰਨਾ ਕਿਤੇ ਨਾ ਕਿਤੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਲਈ ਉੱਤਰ ਪੂਰਬ ਦੇ ਵਿੱਚ ਲੱਗਾ ਹੋਇਆ ਇੱਕ ਬਹੁਤ ਸਾਰਾ ਝਟਕਾ। ਭਾਵੇਂ ਸੀਟਾਂ 2 ਜਾਂ 4 ਦਾ ਹੀ ਫਰਕ ਪਵੇ ਲੋਕ ਸਭਾ ਦੇ ਵਿੱਚ, ਪਰ ਇਹਦੇ ਨਾਲ ਇੱਕ ਫਰਕ ਇਹ ਪੈਣਾ ਕਿ ਜੇ ਕੋਈ ਨਵੀਂ ਸਿਆਸੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਨਾ ਚਾਹੁੰਦੀ ਹੋਈ ਤਾਂ ਉਹਨੂੰ ਲੱਗੂਗਾ ਕਿ ਭਾਈ ਇੱਕ ਇੱਕ ਕਰਕੇ ਭਾਈਵਾਲ ਜਿਹੜੇ ਹੈ ਉਹ ਛੱਡੀ ਜਾਂਦੇ ਆ, ਤੇ ਜਦੋਂ ਇੱਕ ਇੱਕ ਕਰਕੇ ਭਾਈਵਾਲ ਛੱਡੀ ਜਾਂਦੇ ਆ
ਤੇ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਕੁਝ ਨਾ ਕੁਝ ਮਸਲਾ ਜਿਹੜਾ ਉਹ ਸੱਜੇ ਖੱਬੇ ਹੋਣ ਵਾਲਾ ਭਾਰਤੀ ਜਨਤਾ ਪਾਰਟੀ ਭਾਈਵਾਲਾਂ ਦੀ ਸ਼ਾਇਦ ਓਨੀ ਰਿਸਪੈਕਟ ਇੱਜ਼ਤ ਕਰਦੀ ਨਹੀਂ ਜਿੰਨੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਸੋ ਵੇਖਦੇ ਹਾਂ ਕਿ ਅਸਾਮ ਗਣ ਪ੍ਰੀਸ਼ਦ ਦੇ ਝਟਕੇ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਉੱਤਰ ਪੂਰਬ ਦੇ ਵਿੱਚ ਪੈਰਾਂ ਸਿਰ ਲਿਆਉਣ ਦੇ ਲਈ ਕਦਮ ਕਿਹੜੇ ਚੱਕਦੀ ਹੈ। ਜੀ ਬਰਸਾਬ ਦੇ ਨਾਲ ਹੀ ਆਪਣੀ ਗੱਲਬਾਤ ਦਾ ਸਮਾਂ ਸਮਾਪਤ ਹੁੰਦਾ ਜੀ, ਸਮਾਪਤੀ ਕਰਦੇ ਹਾਂ। ਤੁਸੀਂ ਆਪਣਾ ਕੀਮਤੀ ਵਕਤ ਦੇ ਕੇ ਸਾਨੂੰ ਇਹ ਮਹੱਤਵਪੂਰਨ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡੇ। ਸ਼ੁਕਰੀਆ, ਬਹੁਤ ਮਿਹਰਬਾਨੀ ਹਰਕਮਲ ਸਿੰਘ ਜੀ। ਰੇਡੀਓ ਕੌਮੀ ਆਵਾਜ਼ ਦੇ ਸਰੋਤਿਆਂ ਨੂੰ ਸ਼ੁਭ ਸ਼ਾਮਾਂ। ਦੋਸਤੋ, ਪੰਜਾਬ ਤੇ ਭਾਰਤੀ ਖਿੱਤੇ ਦੀਆਂ ਕੁਝ ਵਿਸ਼ੇਸ਼ ਖਬਰਾਂ ਦੀ ਬੜੇ ਵਿਸਥਾਰ ਨਾਲ ਜਾਣਕਾਰੀ ਆਪਾਂ ਹੁਣੇ ਲੈ ਰਹੇ ਸੀ ਪਰਮਵੀਰ ਸਿੰਘ ਬਾਠੋਰਾ ਕੋਲੋਂ। ਇਸ ਤੋਂ ਬਾਅਦ ਫਿਰ ਲਵਾਂਗੇ ਇੱਕ ਛੋਟੀ ਜਿਹੀ ਬ੍ਰੇਕ, ਤੇ ਬ੍ਰੇਕ ਤੋਂ ਬਾਅਦ ਰਛਪਾਲ ਸਿੰਘ ਆਸਟ੍ਰੇਲੀਆ ਦੀਆਂ ਖਬਰਾਂ ਨਾਲ ਪ੍ਰੋਗਰਾਮ ਨੂੰ ਅੱਗੇ ਵਧਾਉਣਗੇ। ਆਪਾਂ ਮਿਲਾਂਗੇ ਫਿਰ ਕੱਲ੍ਹ ਇਸੇ ਸਮੇਂ ਇਸੇ ਪ੍ਰੋਗਰਾਮ 'ਚ। ਜਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।